ਮਾਣ ਹੈ ਦੌਦਰ ਦੀ ਧਰਤੀ ਦਾ। ਨੌਜਵਾਨ ਇਸ ਸਮੇਂ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪੁਆਇੰਟ ਚੰਦ ਨਵਿਆਂ ਦੀ ਟੀਮ ਦੇ ਹਿੱਸੇ ਜੁੜਦਾ ਹੈ, ਮਾਣ ਹੈ ਦੌਦਰ ਪਿੰਡ ਦਾ। ਚੱਲ ਵੀ ਜੱਸੀ ਪਾ ਵੀ ਕਬੱਡੀ, ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਗਰਾਊਂਡ ਵੱਲ ਆਓ। ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ, ਇਸ ਤੋਂ ਅਗਲਾ ਮੈਚ ਇਹਨਾਂ ਟੀਮਾਂ ਦਾ ਖੇਡਿਆ ਜਾਣਾ ਹੈ। ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ ਲਓ, ਮੀਕਾ ਭੇਖੇ ਪਿੰਡ ਦਾ ਜੱਸੀ ਚੰਦਨਮਿਆਂ ਦਾ, ਕਹਿੰਦੇ ਵੀ ਫਤਿਹਗੜ੍ਹ ਦੇ ਕਾਕੇ ਦੀ ਟੀਮ ਲਈ ਖੇਡਦਾ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਚੱਲ ਵੀ ਪਿੰਡਿਆ ਪਾ ਵੀ ਨੌਜਵਾਨਾਂ ਕਬੱਡੀ, ਇੱਧਰ ਲੱਭਣੇ ਫੇਰ ਕਬੱਡੀ ਪੈਂਦੀ ਹੈ ਕਿ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਹੈ। ਹਿਲਾ ਕੇ ਪੂਰਾ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ, ਮਾਣਾ ਦੌਦਰ ਦੀ ਧਰਤੀ ਦਾ ਸਿੱਧਮਾ ਦੇ ਚੈਣੇ ਦੀ ਟੀਮ ਦਾ ਸਖਾਂਦਰੂ ਇਸ ਸਮੇਂ। ਦੇਖਦੇ ਵੀ ਨੌਜਵਾਨ ਜੱਫਾ ਲਾਉਂਦਾ ਹੈ, ਲਓ ਇੱਕ ਪਾਸੇ ਦੌਦਰ ਵਾਲਾ, ਦੂਸਰੇ ਪਾਸੇ ਮੁੰਡਾ ਸਾਫੂ ਵਾਲੇ ਦਾ, ਤੇ ਪੁਆਇੰਟ ਜਿਹੜਾ ਇਸ ਸਮੇਂ ਚੰਦ ਨਵੇਂ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਜਵਾਨਾ ਪਾ ਵੀ ਕਬੱਡੀ, ਇੱਧਰਲੇ ਬੰਨੇ ਅਗਲੀ ਕਬੱਡੀ ਹੈ। ਖੇਡ ਮੈਦਾਨ ਦੇ ਅੰਦਰ ਡੇਬਰੂ ਪਿੰਡ ਹੈ ਨੌਜਵਾਨ ਕਬੱਡੀ ਖਿਡਾਰੀ ਦਾ, ਕਿੰਨਾ ਨਾਮ ਹੈ, ਗੁੰਦਮਾ ਸਰੀਰ ਹੈ ਕਿ ਲਾ ਕੇ ਯਾਰ, ਮਿਹਨਤ ਸੋਹਣੇ ਸਰੀਰ ਕਮਾਏ ਨੇ, ਵਿੱਚ ਗਰਾਊਂਡ ਦੇ ਖੇਡਣ ਗੱਭਰੂ ਕੌਡੀ ਆਏ ਨੇ। ਤੇ ਗੱਲ ਕਰਨੀ ਹੈ ਪੈਂਦੀ ਇਹਨਾਂ ਹਾਜ਼ਰ ਜਵਾਬੀਆਂ ਦੀ, ਤੂੰ ਖੜ ਕੇ ਦੇਖ ਜਵਾਨਾ ਕੌਡੀ ਖੇਡ ਪੰਜਾਬੀਆਂ ਦੀ, ਤੂੰ ਖੜ ਕੇ ਦੇਖ ਜਵਾਨਾ ਪੈਂਦੀ ਰੇਡ ਪੰਜਾਬੀਆਂ ਦੀ। ਨੀਕਾ ਭੇਖੇ ਪਿੰਡ ਦਾ, ਵੇਖਦੇ ਵੀ ਕੌਰੇ ਵਰਗੇ ਪ੍ਰੇਮੀ ਵਰਗੇ ਆਪਣੇ ਸਮੇਂ ਦੇ ਸੁਪਰ ਸਟਾਰ ਹੈ ਬਲਦੇਵ ਵਰਗਿਆਂ ਦੀ ਗੱਲ ਹੈ, ਪਰ ਦੂਸਰੇ ਪਾਸੇ ਵੇਖਦੇ ਵੀ ਮੱਖਣ ਡੀਪੀ ਦੀ ਟੀਮ ਲਈ ਖੇਡਦਾ ਨੀਕਾ ਭੇਖੇ ਪਿੰਡ ਦਾ, ਫਰੈਜਰ ਵੈਲੀ ਲਈ ਖੇਡਿਆ, ਇਸ ਸਮੇਂ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਇੱਧਰ ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ, ਜਲਦੀ ਆਓ ਜੀ ਹਿੰਮਤਪੁਰਾ ਦੇ ਰਾਮਾ, ਰੇਸ਼ਮ ਸਿੰਘ ਜੀ ਮਿਸਤਰੀ। ਇੱਧਰ ਦੌਦਰ ਵਾਲੇ ਮਾਣੇ ਦੇ ਲਈ 100 ਰੁਪਏ ਮਾਣ ਪਿਆਰ ਭੇਜਦੇ ਹੈ, ਲਓ ਸੁੱਖਾ ਪੁਆਇੰਟ ਲੈ ਕੇ ਵਾਪਸ ਪਰਤਦਾ ਹੋਇਆ ਹੈ। ਚੱਲ ਵੀ ਜੱਸੀ ਪਾ ਵੀ ਕਬੱਡੀ, ਇਸ ਸਮੇਂ ਵੇਖਦੇ ਵੀ ਨੌਜਵਾਨ ਜੱਸੀ ਚੰਦਰਮਿਆਂ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ, ਪੈਂਦੀ ਹੋਈ ਰੇਡ ਹੈ। ਇਸ ਸਮੇਂ ਵੇਖਦੇ ਵੀ ਚੰਦਰਮਿਆਂ ਦਾ ਜੱਸੀ ਹੈ, ਗੁਆਂਢੀ ਪਿੰਡ ਹੈ, ਦੋਨੋਂ ਦੇਖਦੇ ਵੀ ਆਪਣੇ ਗੁਆਂਢੀ ਪਿੰਡਾਂ ਦੀ ਟੱਕਰ ਹੈ ਖੇਡ ਮੈਦਾਨ ਦੇ ਅੰਦਰ, ਦੇਖਣਾ ਵੀ ਕਿਹੜੀ ਟੀਮ ਜਿੱਤ ਜਾਂਦੀ ਹੈ ਇਸ ਚੱਲਦੇ ਹੋਏ ਮੁਕਾਬਲੇ ਦੇ ਵਿੱਚ। ਚਿੰਮਾ ਢੁੱਡੀ ਪਿੰਡ ਦਾ, ਵਾਹ ਨਹੀਂ ਰੀਸਾ ਇੱਧਰਲੇ ਬਣੇ ਵੇਖਦੇ ਹੈ ਵੀ ਢੁੱਡੀ ਵਾਲਾ ਚਿੰਮਾ, ਕਹਿੰਦੇ ਵੀ ਨੌਜਵਾਨ ਇੱਧਰ ਪੰਜਾਬ ਦੇ ਕਬੱਡੀ ਕੱਪਾਂ ਤੇ ਆਜ਼ਾਦ ਕਬੱਡੀ ਕਲੱਬ ਬੈਡਮਿੰਟਨ ਘੱਲ ਕਲਾਂ ਦੀ ਟੀਮ ਲਈ ਖੇਡਦਾ ਹੈ। ਨੌਜਵਾਨ ਘੱਲਾਂ ਵਾਲੇ ਸੁੱਖ ਹੋਣਾ ਲਈ, ਬਾਰੇ ਵਾਲੇ ਦੇ ਟੋਨੇ ਹੋਣਾ ਦੇ ਲਈ, ਔਗੜਾਂ ਦੇ ਕਮਿੱਕਰ ਵਰਗਿਆਂ ਦੀ ਟੀਮ ਲਈ ਇੱਧਰਲੇ ਬਣੇ ਵੇਖਦੇ ਵੀ ਪਾਈ ਹੋਈ ਕਬੱਡੀ ਹੈ। ਲਓ ਇੱਧਰਲੇ ਪਾਸੇ ਨੌਜਵਾਨ ਮਾਣਾ ਦੌਦਰ ਪਿੰਡ ਦਾ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਜਿਹੜਾ ਨੌਜਵਾਨ ਪਿੰਡ ਦਾ ਸਾਫੂ ਵਾਲੇ ਪਿੰਡ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲਓ ਨਾਲ ਹੀ ਧੰਨਵਾਦ ਹੈ ਮੇਰਾ ਵੀਰ ਅਮਰੀਕ ਖੋਸਾ ਕੋਟਲਾ, ਅਮਨ ਲੋਪੋ ਮੇਰੇ ਸਾਥੀ ਕਮੈਂਟੇਟਰ, ਇਹਨਾਂ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਗਰਾਊਂਡ ਦੇ ਨੇੜੇ ਆ ਜਾ, ਨਾਲ ਹੀ ਅਮਨ ਲੋਪੋ ਮੇਰਾ ਵੀਰ ਉਹ ਵੀ ਗਰਾਊਂਡ ਵੱਲ ਨੂੰ ਤਿਆਰੀ ਖਿੱਚ ਲਵੇ। ਇੱਧਰਲੇ ਬੰਨੇ ਪੈਂਦੀ ਹੋਈ ਕਬੱਡੀ, ਔਰ ਦੇਖਦੇ ਵੀ ਸਾਹਮਣੇ ਡਬਲ ਟੱਚ ਦਾ ਪੁਆਇੰਟ ਜਿਹੜਾ ਨੌਜਵਾਨ ਧਾਵੀ ਦਾ ਹੈ, ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਇੱਧਰਲੇ ਬੰਨੇ ਵੇਖਦੇ ਵੀ ਪੁਆਇੰਟ ਜਿਹੜਾ ਡਬਲ ਟੱਚ ਦਾ ਹੈ। ਚੱਲ ਵੀ ਪਾ ਵੀ ਜਵਾਨਾ ਕਬੱਡੀ, ਇੱਧਰਲੇ ਬੰਨੇ ਪਾਈ ਹੋਈ ਕਬੱਡੀ ਹੈ, ਫੇਰ ਕਬੱਡੀ ਪੈਂਦੀ ਹੈ ਮਾਣਕ, ਵਾਹ ਤੇ ਸੁੱਖਾ
ਸਾਪੂ ਵਾਲੇ ਪਿੰਡ ਦਾ ਕਹਿੰਦੇ ਵੀ ਨੌਜਵਾਨ ਟੈਂਪਲ ਲਈ ਖੇਡਿਆ ਕੈਨੇਡਾ ਦੇ ਖੇਡ ਮੈਦਾਨਾਂ ਦੇ ਵਿੱਚ ਚੰਦ ਨਵਿਆਂ ਦਾ ਜੱਸੀ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਖੇਡ ਮੈਦਾਨ ਦੇ ਵਿੱਚ ਫਿਰ ਵੱਜ ਚੁੱਕਿਆ ਇਸ ਸਮੇਂ ਨਿੱਕੇ ਨਿੱਕੇ ਕਾਲਮ ਵਿਰੋਧੀਆਂ ਦੇ ਵਿਹੜੇ ਦੇ ਵਿੱਚ ਧਰਦਾ ਹੋਇਆ ਕਿ ਫਰਚੋ ਅਰਛ ਪਹੁੰਚਾ ਦੇਵੇਂ ਜੇ ਮਿਹਰ ਕਰੇ ਮੇਰੇ ਸਾਈਆਂ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ ਅੱਜ ਸਮੁੱਚੇ ਘਲਕਲਾ ਨਗਰ ਨੂੰ ਮੁਬਾਰਕਬਾਦ ਹੈ ਵਧਾਈ ਅੱਜ ਦੇ ਕਬੱਡੀ ਟੂਰਨਾਮੈਂਟ ਦੀ ਵੱਡੇ ਧੰਨਵਾਦ ਹੈ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਉਪਰਾਲੇ ਹੈ ਲਓ ਚਿੰਮਾ ਤੇ ਜੱਸੀ ਪੁਆਇੰਟ ਜਿਹੜਾ ਇਸ ਸਮੇਂ ਜੱਸੀ ਚਾਂਦਰਵੇਂ ਪਿੰਡ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਚੱਲ ਵੀ ਪਿੰਦਿਆਂ ਪਾ ਵੀ ਨੌਜਵਾਨਾਂ ਕਬੱਡੀ ਇਧਰਲੇ ਬਣੇ ਵੇਖਦੇ ਹੈ ਨੌਜਵਾਨ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਹੈ ਦੇਖਦੇ ਵੀ ਪਿੰਦਾ ਔਰ ਦੂਸਰੇ ਪਾਸੇ ਚਾਰ ਜਾਫੀ ਸਾਪੂ ਵਾਲੇ ਪਿੰਡ ਦੇ ਲਓ ਇਧਰਲੇ ਪਾਸੇ ਜਸਵੰਤ ਦੀ ਕੀਤੀ ਹੋਈ ਕੋਸ਼ਿਸ਼ ਹੈ ਸਤਵੰਤ ਪੂਰੀ ਕੋਸ਼ਿਸ਼ ਦੇ ਵਿੱਚ ਹੈ ਡੱਕਣਾ ਲੋਚਦਾ ਹੈ ਪਰ ਪੁਆਇੰਟ ਜਿਹੜਾ ਧਾਵੀ ਦਾ ਇਧਰ ਬਲਵਿੰਦਰ ਸਿੰਘ ਕੜਿਆਲ ਪਿੰਡ ਦਾ ਨੌਜਵਾਨ ਬਿਲਕੁਲ ਸਟੇਜ ਦੇ ਸਾਹਮਣੇ ਪੱਗ ਬੰਨ ਕੇ ਦਿਖਾ ਰਿਹਾ ਹੈ ਹੈਲੋ ਆਵੇਂ ਜਿਹੜੀ ਲੜਕੀਆਂ ਦੀ ਹੁਣੇ ਹੁਣੇ 400 ਮੀਟਰ ਰੇਸ ਲਾ ਕੇ ਹਟੀ ਹੈ ਉਹ ਲੜਕੀਆਂ ਜਿਹੜੀਆਂ ਫਸਟ ਸੈਕਿੰਡ ਆਈਆਂ ਉੱਪਰ ਸਟੇਜ ਦੇ ਉੱਤੇ ਪਹੁੰਚ ਜਾਣ ਉਹਨਾਂ ਨੂੰ ਇਨਾਮ ਦਿੱਤੇ ਜਾਣੇ ਹੈ ਲੜਕੀਆਂ ਸਟੇਜ ਦੇ ਉੱਤੇ ਪਹੁੰਚ ਜਾਣ ਅਤੇ ਉਹਨਾਂ ਨੂੰ ਇਨਾਮ ਦਿੱਤਾ ਜਾਊਗਾ ਲੋ ਇਧਰਲੇ ਬਣੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ ਚੱਲ ਵੀ ਜਵਾਨਾਂ ਪਾ ਵੀ ਕਬੱਡੀ ਨਾਲ ਹੀ ਮੇਰੀ ਬੇਨਤੀ ਹੈ ਹਿੰਮਤਪੁਰਾ ਅਤੇ ਰਾਮਾ ਦੋਨੋਂ ਟੀਮਾਂ ਜੀ ਹਿੰਮਤਪੁਰਾ ਅਤੇ ਰਾਮੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਗਰਾਊਂਡ ਦੇ ਵਿੱਚ ਆ ਜਾਣ ਹਿੰਮਤਪੁਰਾ ਵਰਸੀ ਰਾਮੇ ਦੀਆਂ ਟੀਮਾਂ ਇਧਰਲੇ ਬੰਨੇ ਵੇਖਦੇ ਹੈ ਨੌਜਵਾਨ ਗੋਰਾ ਔਰ ਸੁੱਖਾ ਸਾਫੂ ਵਾਲੇ ਪਿੰਡ ਦਾ ਵਾਨਾ ਹੀ ਰੀਸਾਂ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ ਇਧਰਲੇ ਬਣੇ ਪੁਆਇੰਟ ਜਿਹੜਾ ਸਾਫੂ ਵਾਲੇ ਦੀ ਟੀਮ ਦਾ ਹੈ ਚੱਲ ਵੀ ਜੱਸੀ ਪਾ ਵੀ ਨੌਜਵਾਨਾਂ ਕਬੱਡੀ ਇਧਰਲੇ ਬਣੇ ਚੰਦ ਨਵਿਆਂ ਦਾ ਜੱਸੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਜ ਚੁੱਕਿਆ ਹੈ ਪੈਂਦੀ ਹੋਈ ਕਬੱਡੀ ਹੈ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਖੇਡੀ ਜਾਂਦੀ ਇਹ ਇਲਾਕੇ ਪੂਰਾ ਤਾਣ ਮਿੱਤਰੋ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਕੌਡੀ ਭੰਗੜਾ ਪੰਜਾਬੀਆਂ ਦੀ ਸ਼ਾਨ ਮਿੱਤਰੋ ਪੰਜਾਬੀਆਂ ਦੀ ਸ਼ਾਨ ਹੈ 30 ਸੈਕਿੰਡ ਦੀ ਕਬੱਡੀ ਹੈ ਕੁਛ ਪਲ ਬੀਤ ਗਏ ਹੈ ਲਓ ਚਿੰਮਾ ਢੁੱਡੀ ਪਿੰਡ ਦਾ ਨੌਜਵਾਨ ਪੂਰੀ ਕੋਸ਼ਿਸ਼ ਕਰਦਾ ਹੈ ਖੇਡ ਮੈਦਾਨ ਦੇ ਅੰਦਰ ਵਾਹ ਨਹੀਂ ਰੀਸਾਂ ਦੇ ਨੇੜੇ ਹੈ ਔਰ ਦੇਖਾਂਗੇ ਪੁਆਇੰਟ ਰੇਡਰ ਦਾ ਹੈ ਵਾਹ ਪੁਆਇੰਟ ਰੇਡਰ ਦਾ ਹੈ ਰਾਮਾ ਤੇ ਹਿੰਮਤਪੁਰਾ ਰਾਮਾ ਵਾਰਸੀ ਹਿੰਮਤਪੁਰੇ ਦੀਆਂ ਟੀਮਾਂ ਜਿਹੜੀਆਂ ਇਧਰ ਰਾਮੇ ਦੀ ਟੀਮ ਪੁੱਜ ਗਈ ਹੈ ਹਿੰਮਤਪੁਰੇ ਦਾ ਇੰਤਜ਼ਾਰ ਹੈ ਲਓ ਮਾਣਕ ਚੰਦਰਵਿਆਂ ਦਾ ਵਾਹ ਨਹੀਂ ਰੀਸਾਂ ਦੇਖਦੇ ਵੀ ਇਧਰਲੇ ਬਣੇ ਮਾਣਕ ਹੈ ਚੰਦ ਨਵਿਆਂ ਦੀ ਧਰਤੀ ਦਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਕਬੱਡੀ ਇਧਰਲੇ ਬਣੇ ਅਗਲੀ ਕਬੱਡੀ ਕਿੰਦਾ ਡੇਮਰੂ ਪਿੰਡ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵੱਧ ਰਿਹਾ ਵੇਖਦੇ ਵੀ ਕਿੱਦਾਂ ਡੇਮਰੂ ਪਿੰਡ ਦਾ ਇੱਕ ਕਹਿੰਦੇ ਕਹਿੰਦਾ ਕਕਲਾਲੇ ਦਾ ਇੱਕ ਬਿਹਾਰੀ ਪੁਰੀਆ ਪ੍ਰਸਿੱਧ ਹੈ ਇਧਰਲੇ ਬਣੇ ਪਾਈ ਹੋਈ ਕਬੱਡੀ ਹੈ ਖੇਡ ਮੈਦਾਨ ਦੇ ਅੰਦਰ ਚਾਰ ਜਾਫੀ ਇੱਕ ਕਨੀ ਤੇ ਲੱਖਾ ਦੂਸਰੀ ਕਨੀ ਮੀਕਾ ਭੇਖੇ ਪਿੰਡ ਦਾ ਨਾਲ ਜੱਸੀ ਤੇ ਲਓ ਮਨਪ੍ਰੀਤ ਸਿੰਘ ਮਣਾ ਔਰ ਪੁਆਇੰਟ ਜਿਹੜਾ ਨੌਜਵਾਨ ਰੇਡਰ ਦੇ ਹਿੱਸੇ ਜੁੜ ਚੁੱਕਿਆ ਹੈ ਪੁਆਇੰਟ ਚੰਦ ਨਵਿਆਂ ਦੀ ਟੀਮ ਦਾ ਹੈ
ਚੱਲ ਵੀ ਜਵਾਨਾ ਸੌਖਾ ਇਸ ਸਮੇਂ ਨੌਜਵਾਨ ਅਗਲੀ ਕਬੱਡੀ ਦੇਖਦੇ ਵੀ ਸਰਦਾਰ ਪ੍ਰਗਟ ਸਿੰਘ ਜਵੰਦੇ ਦਾ ਸਪੁੱਤਰ ਅਗਲੀ ਕਬੱਡੀ ਪਾ ਰਿਹਾ ਕਿ ਬਾਪੂ ਆ ਕੇ ਖੇਡ ਪੁੱਤਾ ਸ਼ੇਰ ਬਣ ਕੇ ਦਿਖਾ ਦੇ ਹੁਣ ਚੋਟੀ ਦਾ ਪਲੇਅਰ ਬਣ ਕੇ ਰਿਸ਼ਤੇਦਾਰ ਤੇ ਯਾਰ ਬੇਲੀ ਮਾਣ ਕਰਦੇ ਗੁਣਾ ਬਿਨਾ ਕੋਈ ਨੀ ਕਿਸੇ ਨੂੰ ਜਾਣਦਾ ਪੁੱਤ ਜਿਹਨਾਂ ਮਾਵਾਂ ਦੇ ਕਬੱਡੀ ਖੇਡਦੇ ਨਾ ਉੱਚਾ ਹੋ ਜੇ ਸਾਰੇ ਖਾਨਦਾਨ ਦਾ ਪੁਆਇੰਟ ਚੰਦ ਨਵਿਆਂ ਦੀ ਟੀਮ ਦੇ ਮਾਣਕ ਦੇ ਹਿੱਸੇ ਜੁੜ ਚੁੱਕਿਆ ਵੇਖਦੇ ਵੀ ਨੌਜਵਾਨ ਇਸ ਸਮੇਂ ਮਾਣਕ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਚੱਲ ਵੀ ਕਹਿੰਦਿਆ ਪਾ ਵੀ ਨੌਜਵਾਨਾਂ ਕਬੱਡੀ ਮੈਚ ਇਹ ਵੀ ਬੜਾ ਤਕੜਾ ਖੇਡਿਆ ਜਾ ਰਿਹਾ ਹਿੰਮਤਪੁਰਾ ਤੇ ਰਾਮਾ ਇਸ ਤੋਂ ਅਗਲਾ ਮੈਚ ਹੈ ਹਿੰਮਤਪੁਰੇ ਤੇ ਰਾਮੇ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੈਚ ਖੇਡਿਆ ਜਾਣਾ ਅਮਨ ਲੋਪੋ ਮੇਰਾ ਵੀਰੋ ਵੀ ਗਰਾਊਂਡ ਵੱਲ ਆਵੇ ਅਮਨ ਲੋਪੋ ਇੰਟਰਨੈਸ਼ਨਲ ਕਬੱਡੀ ਕਮੈਂਟੇਟਰ ਇਸ ਤੋਂ ਅਗਲੇ ਮੈਚਾਂ ਦੇ ਲਈ ਅਮਨ ਲੋਪੋ ਇੱਧਰਲੇ ਬਣੇ ਪਾਈ ਹੋਈ ਕਬੱਡੀ ਹੈ ਨੌਜਵਾਨ ਗੱਭਰੂ ਕਿੰਦਾ ਕਬੱਡੀ ਪਾਉਂਦਾ ਹੈ ਔਰ ਮਣਾ ਸਾਫੂ ਵਾਲੇ ਪਿੰਡ ਦਾ ਧਨਵੰਤ ਦਾ ਛੋਟਾ ਵੀਰ ਹੈ ਨੌਜਵਾਨ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਜੁੜਦਾ ਹੈ ਲਓ ਪਿੰਦੇ ਦੀ ਕਬੱਡੀ ਦੇ ਨਾਲ ਆਪਾਂ ਫਿਰ ਜੁੜਦੇ ਹਾਂ ਗੱਲ ਵਿੱਚ ਜਾਣੀ ਹੈ ਸਮੁੰਦਰ ਜਿਹਾ ਕੱਦ ਹੈ ਹੈਲੋ ਹਾਂਜੀ ਆ ਮੈਚ ਖਤਮ ਹੋਣ ਦੇ ਬਾਅਦ ਪਾਣੀ ਛਿੜਕਣ ਵਾਲੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗਰਾਊਂਡ ਦੇ ਵਿੱਚ ਪਾਣੀ ਜ਼ਰੂਰ ਛਿੜਕ ਦਿਓ ਰਾਜੇ ਨੂੰ ਸੂਚਿਤ ਕੀਤਾ ਜਾਂਦਾ ਹੈਲੋ ਹਾਂਜੀ ਇਹ ਮੈਚ ਖਤਮ ਹੋਣ ਦੇ ਬਾਅਦ ਗਰਾਊਂਡ ਦੇ ਵਿੱਚ ਪਾਣੀ ਛਿੜਕ ਦਿਓ ਮਿੱਟੀ ਕਾਫੀ ਗਰਮ ਹੋ ਚੁੱਕੀ ਹੈ ਉਸ ਤੋਂ ਬਾਅਦ ਜਾਵੇਗਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਚਾਲਵੀ ਜੱਸੀ ਫਤਿਹਗੜ੍ਹ ਦੇ ਕਹਿੰਦੇ ਵੀ ਜਤਿੰਦਰ ਕਾਕੇ ਦੀ ਟੀਮ ਲਈ ਖੇਡਦਾ ਨੌਜਵਾਨ ਮਾਲਵਾ ਕਬੱਡੀ ਕਲੱਬ ਮੋਗੇ ਦੀ ਟੀਮ ਲਈ ਇਸ ਸਮੇਂ ਚਾਂਦਰਾਵੇਂ ਪਿੰਡ ਦਾ ਜੱਸੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਦੇਖਦੇ ਵੀ ਪਾਈ ਹੋਈ ਕਬੱਡੀ ਹੈ ਉੱਧਰ ਮੀਕਾ ਭੇਖੇ ਪਿੰਡ ਦਾ ਚਿੰਮਾ ਢੁੱਡੀ ਦਾ ਲਓ ਸਾਹਮਣੇ ਇਸ ਸਮੇਂ ਹੁੰਦਾ ਹੋਇਆ ਮੁਕਾਬਲਾ ਦੇਖਾਂਗੇ ਫੈਸਲਾ ਕਿਸ ਗੱਭਰੂ ਦੇ ਹਿੱਸੇ ਹੈ ਔਰ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਚੱਲ ਵੀ ਖੇਡਣੀ ਹੋਵੇ ਜੇ ਕਬੱਡੀ ਜਗਰਾਵਾਂ ਵਾਲੇ ਪੁਲ ਜਿਹੜਾ ਦਿਲ ਚਾਹੀਦਾ ਵਾਹ ਪੁਆਇੰਟ ਜਿਹੜਾ ਇਸ ਸਮੇਂ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਚੱਲ ਵੀ ਕਹਿੰਦੇ ਆਪਾਂ ਵੀ ਜਵਾਨਾਂ ਕਬੱਡੀ ਇਧਰਲੇ ਬਣੇ ਵੇਖਦੇ ਹਾਂ ਮੁੰਡਾ ਡੇਮਰੂ ਪਿੰਡ ਦਾ ਅਗਲੀ ਕਬੱਡੀ ਖੇਡ ਮੈਦਾਨ ਦੇ ਅੰਦਰ ਨੌਜਵਾਨ ਗੱਭਰੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਵੇਖਦੇ ਵੀ ਚੰਦ ਨਵਿਆਂ ਵੱਲੋਂ ਇੱਧਰ ਸਾਫੂ ਵਾਲਾ ਪਿੰਡ ਦੇ ਚਾਰ ਜਾਫੀ ਹੈ ਲਓ ਕਿੰਦੇ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ ਦੇਖਦੇ ਵੀ ਪਾਈ ਹੋਈ ਕਬੱਡੀ ਹੈ ਨੌਜਵਾਨ ਦਾ ਇਸ ਸਮੇਂ ਬੋਲਿਆ ਹੋਇਆ ਧਾਵਾ ਹੈ 30 ਸੈਕਿੰਡ ਦੀ ਕਬੱਡੀ ਮੀਕਾ ਭੇਖੇ ਪਿੰਡ ਦਾ ਵਾਹ ਨਹੀਂ ਰੀਸਾਂ ਇਸ ਸਮੇਂ ਵੇਖਦੇ ਹੈ ਵੀ ਫੈਸਲਾ ਕੀ ਹੋਵੇਗਾ ਲਓ ਫਰੈਦਰ ਵੈਲੀ ਦੀ ਟੀਮ ਲਈ ਖੇਡਿਆ ਚੜਿਕ ਵਾਲੇ ਸੁੱਖੇ ਹੁਣਾਂ ਦੀ ਟੀਮ ਲਈ ਨੌਜਵਾਨ ਮੀਕ ਭੇਖੇ ਪਿੰਡ ਦਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ ਲਓ ਅਗਲੀ ਕਬੱਡੀ ਇਸ ਸਮੇਂ ਕਿੰਦੇ ਦੀ ਹੈ ਨੌਜਵਾਨ ਗੱਭਰੂ ਵੇਖਦੇ ਵੀ ਪਿੰਦਾ ਇੱਧਰਲੇ ਬਣੇ ਸਾਫੂ ਵਾਲੇ ਪਿੰਡ ਦਾ ਸਰਦਾਰ ਹਾਕਮ ਸਿੰਘ ਦੇ ਸਪੁੱਤਰ ਦੀ ਕਬੱਡੀ ਹੈ ਇੱਧਰਲੇ ਬਣੇ ਪੈਂਦੀ ਹੋਈ ਕਬੱਡੀ ਨੌਜਵਾਨ ਗੱਭਰੂ ਇਸ ਸਮੇਂ ਕਬੱਡੀ ਪਾ ਰਿਹਾ ਔਰ ਗੋਰੇ ਦੀ ਕੋਸ਼ਿਸ਼ ਹੈ ਲਓ ਦੇਖਾਂਗੇ ਵੀ ਪੁਆਇੰਟ ਜਿਹੜਾ ਨੌਜਵਾਨ ਧਾਵੀ ਦਾ
ਇਧਰਲੇ ਬੰਨੇ ਪੁਆਇੰਟ ਜਿਹੜਾ ਸਾਫੂ ਵਾਲੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਚੱਲ ਵੀ ਜਵਾਨਾ ਇਧਰ ਮਾਨਕ ਕਬੱਡੀ ਪਾਉਂਦਾ ਹੋਇਆ, ਵੇਖਦੇ ਹਾਂ ਵੀ ਜਦ ਰੇਡਰ ਹੰਭ ਜਾਂਦੇ ਜਾਫੀਆਂ ਨੂੰ ਕੌਡੀ ਪਾਉਣੀ ਪੈਂਦੀ ਹੈ। ਇਧਰਲੇ ਬੰਨੇ ਪਾਈ ਹੋਈ ਕਬੱਡੀ ਹੈ ਔਰ ਲੱਖਾ ਆਹ ਮੁੰਡੇ ਦਾ ਗੁੱਟ ਫੜਨਾ ਬੜਾ ਪ੍ਰਸਿੱਧ ਹੈ, ਵੇਖਦੇ ਹੈ ਵੀ ਸਾਹਮਣੇ ਨੌਜਵਾਨ ਦਾ ਫੜਿਆ ਗੁੱਟ ਹੈ, ਛਡਾਉਣ ਦੀ ਕੋਸ਼ਿਸ਼ ਹੈ। ਲੋ ਮਾਨਕ ਤੇ ਲੱਖਾ, ਵਾਹ ਵਾਹ, ਮੈਚ ਜਿਹੜਾ ਇਸੇ ਨਾਲ ਸਮਾਪਤ। ਹੈਲੋ, ਪੁਆਇੰਟਾਂ ਦਾ ਜਿਹੜਾ ਲੇਖਾ ਜੋਖਾ ਜੀ, ਚੰਦ ਨਵਿਆਂ ਦੇ ਪੁਆਇੰਟ ਨੇ 13, ਚੰਦ ਨਵਾਂ 13, ਸਾਫੂ ਵਾਲਾ 15.5, ਸਾਫੂ ਵਾਲਾ ਜੇਤੂ ਰਿਹਾ ਜੀ ਇਸ ਮੁਕਾਬਲੇ ਵਿੱਚੋਂ 2.5 ਪੁਆਇੰਟਾਂ ਤੇ। ਆਓ ਹਿੰਮਤਪੁਰਾ ਤੇ ਰਾਮੇ ਦੀਆਂ ਟੀਮਾਂ ਇੱਧਰ, ਮਾਣਾ ਮੇਰਾ ਵੀਰ ਆਪਣਾ ਨਾਮ ਲੈ ਜੇ ਦੋਧਰ ਵਾਲਾ ਔਰ ਅਗਲੀ ਮਾਈਕ ਤੇ ਗੱਲ ਮੇਰਾ ਵੀਰ ਅਮਨ ਲੋਪੋ। ਹਾਂਜੀ, ਜਿਸ ਤਰ੍ਹਾਂ ਇੱਕ ਪਾਸੇ ਬੜੇ ਜ਼ਬਰਦਸਤ ਮੈਚ ਚੱਲ ਰਹੇ ਹੈ ਅਤੇ ਦੂਸਰੇ ਪਾਸੇ ਟੂਰਨਾਮੈਂਟ ਕਮੇਟੀ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਾਇਤਾ ਫੰਡ ਵੀ ਉਸੇ ਜ਼ੋਰਾਂ ਸ਼ੋਰਾਂ ਦੇ ਨਾਲ ਬਾਹਰੋਂ ਆ ਰਿਹਾ ਹੈ। ਸੁਰਗਵਾਸੀ ਸਰਦਾਰ ਖਜਾਨ ਸਿੰਘ ਮਾਨਕਾ ਉਹਨਾਂ ਵੱਲੋਂ 5,000 ਰੁਪਈਆ ਉਹਨਾਂ ਦੇ ਪਰਿਵਾਰ ਵੱਲੋਂ ਭੇਜਿਆ ਜਾ ਰਿਹਾ ਹੈ ਪ੍ਰਬੰਧਕ ਕਮੇਟੀ ਨੂੰ। ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਆਪਣੀ ਟੂਰਨਾਮੈਂਟ ਕਮੇਟੀ ਵੱਲੋਂ ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੁਰਗਵਾਸੀ ਸਰਦਾਰ ਖਜਾਨ ਸਿੰਘ ਮਾਨਕਾ ਉਹਨਾਂ ਵੱਲੋਂ 5,000 ਰੁਪਈਆ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ ਜਾ ਰਿਹਾ। ਹਾਂ ਜੀ, ਗਰਾਊਂਡ ਦੇ ਵਿੱਚ ਥੋੜ੍ਹਾ ਸਾਈਡ 'ਤੇ ਹੋ ਜਾਓ, ਹੁਣੇ ਹੁਣੇ ਪਾਣੀ ਛਿੜਕਿਆ ਜਾ ਰਿਹਾ, ਪਾਣੀ ਛਿੜਕਣ ਤੋਂ ਬਾਅਦ ਇਹ ਗਰਾਊਂਡ ਥੋੜ੍ਹੀ ਜਿਹੀ ਠੰਡੀ ਹੋ ਜਾਊਗੀ, ਫਿਰ ਦੁਬਾਰਾ ਅਗਲਾ ਮੈਚ ਸ਼ੁਰੂ ਕੀਤਾ ਜਾਵੇਗਾ। ਹੈਲੋ, ਹਿੰਮਤਪੁਰੇ ਦੀ ਟੀਮ ਨੂੰ ਸਾਡੀ ਬੇਨਤੀ ਹੈ। ਹੈਲੋ, ਹਾਂਜੀ, ਜਿਹੜੀਆਂ ਆਪਣੀਆਂ ਘੱਲਗਲਾਂ ਦੀਆਂ ਦੋਨੋਂ ਟੀਮਾਂ ਖੇਡ ਕੇ ਗਈਆਂ, ਉਹ ਰਾਜ ਅਕਾਲੀ ਵੱਲੋਂ ਉਹਨਾਂ ਦੋਨਾਂ ਟੀਮਾਂ ਨੂੰ 100-100 ਰੁਪਇਆ ਇਨਾਮ ਦਿੱਤਾ ਗਿਆ, ਉਹ ਆਪਣਾ ਆ ਕੇ ਇਨਾਮ ਇੱਥੋਂ ਸਟੇਜ ਤੋਂ ਲੈ ਜਾਣ। ਹਿੰਮਤਪੁਰੇ ਦੀ ਟੀਮ ਨੂੰ ਸਾਡੀ ਬੇਨਤੀ ਹੈ ਜੀ, ਜਲਦੀ ਦੇ ਨਾਲ ਗਰਾਊਂਡ ਵਿੱਚ ਆਵੇ। ਨਾਲ ਹੀ ਅਜਮੇਰ ਬਾਈ ਜੀ, ਅਗਲੀ ਲਿਸਟ ਜਿਹੜੀ ਟੀਮਾਂ ਦੀ ਉਹ ਵੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ ਜੀ। ਹਿੰਮਤਪੁਰੇ ਦੀ ਟੀਮ ਗਰਾਊਂਡ ਦੇ ਵਿੱਚ ਆ ਜਾਵੇ। ਹਿੰਮਤਪੁਰਾ ਹਿੰਮਤਪੁਰੇ ਦੀ ਟੀਮ ਨੂੰ ਬੇਨਤੀ ਹੈ ਜੀ, ਹਿੰਮਤਪੁਰੇ ਦੀ ਟੀਮ ਨੂੰ ਬੇਨਤੀ ਹੈ ਗਰਾਊਂਡ ਦੇ ਵਿੱਚ ਆਵੇ ਹਿੰਮਤਪੁਰੇ ਦੀ ਟੀਮ। ਹੈਲੋ ਵੀਰ ਜੀ, 2 ਮਿੰਟ ਸਾਨੂੰ ਦੇਣਾ ਹੁਣ ਸਟੇਜ ਤੇ। ਹਾਂਜੀ, ਜਿਹੜੇ ਸਾਨੂੰ ਸੱਜਣਾਂ ਨੇ, ਨਾਰਾਈ ਵੀਰਾਂ ਨੇ 1,000 ਰੁਪਈਆ ਜਾਂ 1,000 ਰੁਪਈਏ ਤੋਂ ਵੱਧ ਸਹਾਇਤਾ ਭੇਜੀ ਹੈ, ਉਹਦਾ ਅਸੀਂ ਅੱਗੇ ਵੀ ਵੇਰਵਾ ਦੱਸ ਚੁੱਕੇ ਹਾਂ ਔਰ ਇੱਕ ਵਾਰੀ ਫਿਰ ਅਸੀਂ ਇਹ ਵੇਰਵਾ ਦੱਸਣ ਜਾ ਰਹੇ ਹਾਂ। ਜਿੰਨਾ ਵੀ ਸੱਜਣਾਂ ਨੇ 1,000 ਜਾਂ 1,000 ਤੋਂ ਵੱਧ ਦੀ ਸਹਾਇਤਾ ਭੇਜੀ ਹੈ ਟੂਰਨਾਮੈਂਟ ਕਮੇਟੀ ਨੂੰ,
ਔਰ ਜੇ ਕੋਈ ਸੱਜਣ ਹੁਣ ਵੀ ਸਹਾਇਤਾ ਦੇਣੀ ਚਾਹੁੰਦਾ ਤਾਂ ਅਸੀਂ ਉਹਦਾ ਵੀ ਇੱਥੇ ਨਾਂ ਅਨਾਊਂਸ ਕਰਾਂਗੇ। ਔਰ ਜਿਨ੍ਹਾਂ ਤੋਂ ਸਾਨੂੰ ਸਹਾਇਤਾ ਪਹੁੰਚ ਚੁੱਕੀ ਹੈ, ਅਗਵਾੜ ਬਾਜੇ ਕਾ ਖਾਨੇ ਕਾ ਇੰਨਿਆਂ ਦਾ, ਜਿਹਦੇ ਵਿੱਚ ਹਰਪਾਲ ਸਿੰਘ ਅਤੇ ਸਰਦਾਰ ਚਰਨ ਸਿੰਘ ਕੈਨੇਡਾ ਵੱਲੋਂ ਉਹਨਾਂ ਦੇ ਸਵਰਗੀ ਪੁੱਤਰ ਹਰਵੀਰ ਸਿੰਘ ਦੀ ਯਾਦ ਵਿੱਚ 51,000 ਰੁਪਏ ਔਰ ਸਰਦਾਰ ਅਜਮੇਰ ਸਿੰਘ ਅਤੇ ਪ੍ਰਗਟ ਸਿੰਘ ਬਨੀਲਾ 17,000 ਰੁਪਏ, ਸਵਰਗੀ ਸਰਦਾਰ ਮੁਖਤਿਆਰ ਸਿੰਘ ਅਤੇ ਦਰਸ਼ਨ ਸਿੰਘ ਬਿੰਕ ਵਾਲੇ 5,100 ਰੁਪਏ, ਐਸ ਟੀ ਜੋਸਫ ਸਕੂਲ 5,000 ਰੁਪਏ, ਸਰਦਾਰ ਤਾਰਾ ਸਿੰਘ ਨੰਬਰਦਾਰ 2,100 ਰੁਪਏ, ਸਰਦਾਰ ਬਲਦੇਵ ਸਿੰਘ ਸਾਬਕਾ ਸਰਪੰਚ 2,100 ਰੁਪਏ, ਸੁਖਰਾਜ ਸਿੰਘ ਸੰਧੂ ਬਾਬਾ ਫਰੀਦ ਕੰਪਲੈਕਸ 2,100 ਰੁਪਏ, ਸਰਦਾਰ ਇਕਬਾਲ ਸਿੰਘ ਬਰਾੜ ਜੇਲ੍ਹ ਸੁਪਰਡੈਂਟ 2,000 ਰੁਪਏ, ਕੁਲਸ਼ੇਤਰ ਸਿੰਘ 1,100 ਰੁਪਏ, ਗੁਰਦੀਪ ਸਿੰਘ ਦੀਪਾ 1,100 ਰੁਪਏ, ਸਰਦਾਰ ਬਲਦੇਵ ਸਿੰਘ 1,100 ਰੁਪਏ, ਪਵਨਦੀਪ ਸਿੰਘ 1,100 ਰੁਪਏ, ਰਣਜੀਤ ਸਿੰਘ ਕੈਨੇਡਾ 1,100 ਰੁਪਏ, ਸਵਰਗੀ ਪੰਡਿਤ ਬੀਰਪਾਲ ਸ਼ਰਮਾ 1,100 ਰੁਪਏ, ਗੁਰਦੇਵ ਸਿੰਘ ਮਿੱਠੂ 1,100 ਰੁਪਏ, ਮਾਸਟਰ ਬਲਦੇਵ ਸਿੰਘ ਕਾਮਰੇਡ 1,100 ਰੁਪਏ, ਦਰਸ਼ਨ ਸਿੰਘ ਕਾਮਰੇਡ 1,100 ਰੁਪਏ, ਸਵਰਗੀ ਸੁਖਦੇਵ ਸਿੰਘ ਕਾਮਰੇਡ 1,100 ਰੁਪਏ, ਭਗਤ ਫਿਲਿੰਗ ਸਟੇਸ਼ਨ 1,100 ਰੁਪਏ, ਭਜਨ ਸਿੰਘ ਬਰਾੜ 1,100 ਰੁਪਏ, ਸਰਦਾਰ ਨੈਬ ਸਿੰਘ ਬਾਬਾ ਫਰੀਦ ਕੰਪਲੈਕਸ 1,100 ਰੁਪਏ, ਸਰਦਾਰ ਪਰਮਿੰਦਰ ਸਿੰਘ ਕਾਂਸਟੇਬਲ 1,100 ਰੁਪਏ, ਸਵਰਗੀ ਧਰਮਵੀਰ ਸਿੰਘ ਕਾਮਰੇਡ 1,100 ਰੁਪਏ, ਟੈਕਸੀ ਸਟੈਂਡ ਬੱਸ ਅੱਡਾ 1,100 ਰੁਪਏ, ਸਰਦਾਰ ਨਾਰ ਸਿੰਘ ਖਾਨੇ ਕਾ 1,100 ਰੁਪਏ, ਡਾਕਟਰ ਦਿਓਲ ਬਾਬਾ ਫਰੀਦ ਕੰਪਲੈਕਸ 1,100 ਰੁਪਏ, ਕਰਮ ਸਿੰਘ ਮਿੱਠੂ ਕੈਨੇਡਾ 1,500 ਰੁਪਏ, ਸਰਦਾਰ ਗੁਰਮੇਲ ਸਿੰਘ ਸੇਖੋਂ ਬਾਬਾ ਫਰੀਦ ਕੰਪਲੈਕਸ 1,000 ਰੁਪਏ, ਸਰਦਾਰ ਗੁਰਦੇਵ ਸਿੰਘ ਬਾਬਾ ਫਰੀਦ ਕੰਪਲੈਕਸ 1,000 ਰੁਪਏ, ਬੂਟਾ ਸਿੰਘ ਬਾਬਾ ਫਰੀਦ ਕੰਪਲੈਕਸ 1,100 ਰੁਪਏ, ਅਗਵਾੜ ਮਾਨਕਾ ਟਹਿਲ ਸਿੰਘ ਵਿਰਕ ਕੈਨੇਡਾ 5,000 ਰੁਪਏ, ਸੁਖਵਿੰਦਰ ਸਿੰਘ ਕੈਨੇਡਾ 5,000 ਰੁਪਏ, ਸਰਦਾਰ ਅਵਤਾਰ ਸਿੰਘ ਸੈਕਟਰੀ 1,100 ਰੁਪਏ, ਸਰਦਾਰ ਪ੍ਰੀਤ ਇੰਦਰ ਸਿੰਘ ਟਿਮਸੀ 1,100 ਰੁਪਏ, ਸੁੱਖ ਕਬੱਡੀ ਕੋਚ 1,100 ਰੁਪਏ, ਸਰਦਾਰ ਨਿਰੰਜਨ ਸਿੰਘ ਨੰਜਾ ਸਾਬਕਾ ਕਬੱਡੀ ਖਿਡਾਰੀ 1,100 ਰੁਪਏ, ਅਗਵਾੜ ਸਾਫੂ ਕੀਆਂ ਹਵੇਲੀਆਂ ਗੁਰਪ੍ਰੀਤ ਸਿੰਘ ਗੋਰਾ 1,100 ਰੁਪਏ, ਅਗਵਾੜ ਖੱਤਾ ਗਦਾਈ ਸਰਦਾਰ ਸੁਰਿੰਦਰ ਸਿੰਘ 1,100 ਰੁਪਏ, ਸਰਦਾਰ ਗੁਰਸੇਵ ਸਿੰਘ 1,100 ਰੁਪਏ, ਸਰਦਾਰ ਹਰਚੰਦ ਸਿੰਘ 1,100 ਰੁਪਏ, ਸਰਦਾਰ ਗੁਰਨਾਮ ਸਿੰਘ ਸਾਬਕਾ ਸਰਪੰਚ 1,100 ਰੁਪਏ, ਸਰਦਾਰ ਜੋਰਾ ਸਿੰਘ ਸਾਬਕਾ ਸਰਪੰਚ 2,000 ਰੁਪਏ, ਅਗਵਾੜ ਖੁਸ਼ਹਾਲੀ ਕਾ ਸਵਰਗੀ ਨਾਜਰ ਸਿੰਘ 5,100 ਰੁਪਏ, ਕਮਲਜੀਤ ਸਿੰਘ ਕਬੱਡੀ ਖਿਡਾਰੀ ਕੈਨੇਡਾ 5,000 ਰੁਪਏ, ਰਜਿੰਦਰ ਸਿੰਘ ਰਾਜਾ UK ਪੁੱਤਰ ਜੀਤ ਸਿੰਘ ਪ੍ਰਧਾਨ ਗੁਰਦੁਆਰਾ ਕਮੇਟੀ 3,100 ਰੁਪਏ, ਸਰਦਾਰ ਜੋਰਾ ਸਿੰਘ ਸੰਧੂ 2,100 ਰੁਪਏ, ਬੇਅੰਤ ਸਿੰਘ ਪੁੱਤਰ ਸਵਰਗੀ ਕਰਨੈਲ ਸਿੰਘ 2,100 ਰੁਪਏ, ਗੁਰਤੇਜ ਸਿੰਘ 1,000 ਰੁਪਏ, ਮਹਿੰਦਰ ਸਿੰਘ ਕੈਨੇਡਾ 1,100 ਰੁਪਏ, ਸਤਿਗੁਰਦਿਆਲ ਸਿੰਘ ਸਾਬਕਾ ਸਰਪੰਚ 1,000 ਰੁਪਏ, ਸਰਦਾਰਾ ਸਿੰਘ ਧਾਲੀਵਾਲ 1,000 ਰੁਪਏ, ਸਰਦਾਰ ਹਰਬੰਸ ਸਿੰਘ ਸੰਧੂ 1,000 ਰੁਪਏ, ਗੁਰਵਿੰਦਰ ਸਿੰਘ 2,100 ਰੁਪਏ, ਗੁਰਪ੍ਰੀਤ ਸਿੰਘ ਸਨ ਆਫ ਮਾਸਟਰ ਹਜੂਰਾ ਸਿੰਘ ਕੈਨੇਡਾ 1,100 ਰੁਪਏ, ਸਵਰਗੀ ਕੁਲਬੀਰ ਸਿੰਘ ਪੁੱਤਰ ਹਰਪਾਲ ਸਿੰਘ ਕੁਸ਼ਾਲੀਕਾ 2,100 ਰੁਪਏ, ਸਰਦਾਰ ਤਰਸੇਮ ਸਿੰਘ ਰੱਤੀਆ ਚੇਅਰਮੈਨ ਪਲੈਨਿੰਗ ਬੋਰਡ ਮੋਗਾ 2,000 ਰੁਪਏ, ਅਗਵਾੜ ਹਿੰਮਤਪੁਰਾ ਸਵਰਗੀ ਸਰਦਾਰ ਬਿੱਕਰ ਸਿੰਘ ਭਲਵਾਨ 1,100 ਰੁਪਏ, ਸਰਦਾਰ ਪ੍ਰਦੀਪ ਸਿੰਘ ਕਮੇਟੀ ਮੈਂਬਰ 1,100 ਰੁਪਏ, ਸੁਖਪ੍ਰੀਤ ਸਿੰਘ ਸੋਨਾ ਕੈਨੇਡਾ 2,100 ਰੁਪਏ,
ਸੱਜਣ ਸਿੰਘ 1100 ਰੁਪਏ, ਅਗਵਾੜ ਸੰਗਤ ਪੁਰਾ ਗੁਰਮੀਤ ਸਿੰਘ ਐਲ ਆਈ ਸੀ 1100 ਰੁਪਏ, ਚਰਨਜੀਤ ਸਿੰਘ ਘਾਲੀ ਤਲਵੰਡੀ ਭਾਈ 1000 ਰੁਪਏ, ਮਲਕੀਤ ਸਿੰਘ ਗੱਗੀ 1100 ਰੁਪਏ, ਅਗਵਾੜ ਰਾਏਕਾ ਬਲਦੇਵ ਸਿੰਘ ਪੁੱਤਰ ਤਾਰਾ ਸਿੰਘ 1000 ਰੁਪਏ, ਤਰਸੇਮ ਸਿੰਘ ਬਾਠ 1100 ਰੁਪਏ, ਅਗਵਾੜ ਵੱਡਾ ਫੜਾ ਪਰਮਿੰਦਰ ਸਿੰਘ ਗਿੱਲ 11000 ਰੁਪਏ, ਸਤਿੰਦਰ ਪਾਲ ਸਿੰਘ ਗਿੱਲ 11000 ਰੁਪਏ, ਦਵਿੰਦਰ ਸਿੰਘ ਗਿੱਲ 1100 ਰੁਪਏ, ਹਰਿੰਦਰ ਸਿੰਘ ਗਿੱਲ 1100 ਰੁਪਏ, ਪਾਲ ਸਿੰਘ ਗੁਰਦੁਆਰਾ ਕਮੇਟੀ ਮੈਂਬਰ 1100 ਰੁਪਏ, ਰਜਿੰਦਰ ਸਿੰਘ ਸਨ ਆਫ ਹਾਕਮ ਸਿੰਘ 1100 ਰੁਪਏ, ਭੁਪਿੰਦਰ ਸਿੰਘ ਗੁਰਦੁਆਰਾ ਕਮੇਟੀ ਮੈਂਬਰ 1100 ਰੁਪਏ, ਬਲਦੇਵ ਸਿੰਘ ਸਾਬਕਾ ਕਬੱਡੀ ਖਿਡਾਰੀ 1100 ਰੁਪਏ, ਮਾਸਟਰ ਬਲਜੀਤ ਸਿੰਘ 2000 ਰੁਪਏ, ਸਰਦਾਰ ਸਵਰਗੀ ਅਮੀਰ ਸਿੰਘ 1100 ਰੁਪਏ, ਹਰਚਰਨ ਸਿੰਘ ਗਿੱਲ ਬਾਜੇ ਕਾ 2100 ਰੁਪਏ, ਭੁਪਿੰਦਰ ਸਿੰਘ ਮਿੱਠੂ ਪਹਿਲਵਾਨ 1000 ਰੁਪਏ, ਗੁਪਤਦਾਨ 1100 ਰੁਪਏ, ਦਾਰਾ ਸਿੰਘ UK ਕਬੱਡੀ ਖਿਡਾਰੀ 2100 ਰੁਪਏ, ਅਗਵਾੜ ਭੂਲੇ ਕਾ ਬਲਵੰਤ ਸਿੰਘ ਨੰਬਰਦਾਰ 1100 ਰੁਪਏ, ਬੰਤ ਸਿੰਘ 1100 ਰੁਪਏ, ਗੁਰਪ੍ਰੀਤ ਸਿੰਘ ਖੇਤਾਂ ਵਾਲੇ 1100 ਰੁਪਏ, ਗੁਰਮੇਲ ਸਿੰਘ ਘਾਲੀ USA 5100 ਰੁਪਏ, ਚਮਕੌਰ ਸਿੰਘ ਬਾਬਾ USA 5000 ਰੁਪਏ, ਦਰਸ਼ਨ ਸਿੰਘ ਦਾਰਾਪੁਰ USA 11000 ਰੁਪਏ, ਰਾਜੂ ਮੋਗਾ 1100 ਰੁਪਏ, ਸ਼ਿਵ ਕੁਮਾਰ 2100 ਰੁਪਏ, ਯਸਪਾਲ ਗੁਪਤਾ 2100 ਰੁਪਏ। ਤਾਂ ਇਹ ਸੀ ਉਹਨਾਂ ਦਾਨੀ ਸੱਜਣਾਂ ਦੇ ਨਾਂ ਜਿਨ੍ਹਾਂ ਨੇ ਗੁਰਦੁਆਰਾ ਕਮੇਟੀ ਨੂੰ, ਟੂਰਨਾਮੈਂਟ ਕਮੇਟੀ ਨੂੰ ਸਹਾਇਤਾ ਭੇਜੀ ਹੈ। ਹੋਰ ਵੀ ਜੇ ਕੋਈ ਵੀਰ ਸਹਾਇਤਾ ਭੇਜਣੀ ਚਾਹੁੰਦਾ ਤਾਂ ਅਸੀਂ ਉਹਦਾ ਨਾਂ ਇੱਥੋਂ ਅਨਾਊਂਸ ਕਰਾਂਗੇ। ਇਹਨਾਂ ਸਾਰੇ ਦਾਨੀ ਸੱਜਣ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਥੈਂਕ ਯੂ। ਹੈਲੋ ਲਓ, ਹੁਣ ਜਿਹੜਾ ਮੈਚ ਹੈ ਹਿੰਮਤ ਭਰਾ ਵਰਸੀ ਜਰਾਮੇ ਦੀਆਂ ਟੀਮਾਂ ਦੇ ਦਰਮਿਆਨ ਹੈ। ਔਰ ਅਗਲੀ ਮਾਈਕ ਤੇ ਗੱਲ ਮੇਰਾ ਵੀਰ ਅਮਨ ਲੋਪੋ। ਮੰਤਰੀ ਕਬੱਡੀ ਖਿਡਾਰੀ ਘੱਲ ਕਲਾਂ ਦਾ ਉਹ ਵੇਟ ਲਿਫਟਿੰਗ ਵਾਲਿਆਂ ਕੋਲ ਪਹੁੰਚੇ, ਤੇ ਬਾਕੀ ਜਿੱਥੇ ਵੇਟ ਲਿਫਟਿੰਗ ਦੇ ਮੁਕਾਬਲੇ ਚੱਲ ਰਹੇ ਆ ਉਹ ਜਿਹੜੇ ਖਿਡਾਰੀ ਨੇ ਪਾਰਟੀਸਪੇਟ ਕਰਨਾ ਹੈ ਉਹ ਕਿਰਪਾ ਕਰਕੇ ਥੱਲੇ ਇਹਨਾਂ ਨਾਲ ਸੰਪਰਕ ਕਰੇ, ਪ੍ਰਬੰਧਕਾਂ ਦੇ ਨਾਲ ਸੰਪਰਕ ਕਰੇ। ਹੈਲੋ, ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵੱਸਦੀ ਯਾਰੋ ਜਾਨ ਪੰਜਾਬੀਆਂ ਦੀ, ਵਿੱਚ ਮੈਦਾਨ ਦੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਗੁਰਦੁਆਰਾ ਪ੍ਰਬੰਧਕੀ ਕਮੇਟੀ ਦਾ ਵੱਡਾ ਉਦਮ ਖੇਡ ਕਬੱਡੀ ਦੇ ਲਈ, ਖੇਡਾਂ ਦੇ ਲਈ ਅੱਜ ਲੱਗੀਆਂ ਹੋਈਆਂ ਰੌਣਕਾਂ ਘੱਲ ਕਲਾਂ ਦੀ ਇਸ ਪਵਿੱਤਰ ਧਰਤੀ ਤੇ ਮਹਾਨ ਕਬੱਡੀ ਖਿਡਾਰੀਆਂ ਦਾ ਕਹਿੰਦੇ ਪਿੰਡ ਹੈ। ਸਮੇਂ ਸਮੇਂ ਦੇ ਨਾਲ ਦੁਨੀਆਂ ਭਰ ਦੇ ਮਹਾਨ ਕਬੱਡੀ ਖਿਡਾਰੀ ਇਸ ਨਗਰ ਨੇ ਪੈਦਾ ਕੀਤੇ ਹੈ। ਆਹ ਮੈਚ ਕਹਿੰਦੇ ਬਹੁਤ ਤਕੜਾ ਮੈਚ ਹੈ ਦੋਨੋਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਸਕੂਲ ਵਾਲੀ ਸਾਈਡ ਜਿਹੜੀ ਟੀਮ ਹਿੰਮਤਪੁਰੇ ਦੀ ਪੁੱਜੀ ਹੈ ਤੇ ਦੂਸਰੇ ਪਾਸੇ ਟੀਮ ਕਹਿੰਦੇ ਰਾਮੇ ਦੀ ਹੈ। ਅਗਲੇ ਮੈਚ ਦੀਆਂ ਟੀਮਾਂ ਦੀ ਜਿਹੜੀ ਲਿਸਟ ਉਹ ਖੇਡ ਮੈਦਾਨ ਦੇ ਵਿੱਚ ਮੇਰੀ ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਵੀ ਪੁੱਛਦੀ ਕਰ ਦਿੱਤੀ ਜਾਵੇ। ਬਬਲੀ ਕਹਿੰਦੇ ਰਾਮੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਤੇ ਕਾਕਾ ਹਿੰਮਤਪੁਰੇ ਦਾ ਟਰਾਈ ਕਰਦਾ
ਤੇ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਵਿੱਕੀ ਹਿੰਮਤਪੁਰੇ ਦਾ ਜਿੱਥੋਂ ਦੀਆਂ ਕਈਆਂ ਬੜੀਆਂ ਮਸ਼ਹੂਰ ਨੇ, ਲਾ ਉਸੇ ਪਿੰਡ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਵਿੱਚ ਇੱਕ ਪਾਸੇ ਜੋਧਾ ਪਿੰਡ ਦਾ ਕਹਿੰਦੇ ਕਿੰਦੀ ਹੈ, ਨਾਲ ਕਹਿੰਦੇ ਮਨੀ ਤੇ ਨਾਲ ਸਨੀ ਨੌਜਨ, ਆਹ ਖਿਡਾਰੀ ਕਹਿੰਦੇ ਜੋਧਾ ਪਿੰਡ ਹੈ ਗੱਭਰੂ ਦਾ, ਜ਼ਿਲ੍ਹੇ ਲੁਧਿਆਣੇ ਦਾ। ਕਿੰਦੀ ਨਾਮ ਹੈ ਤਰਨ ਉਹਨਾਂ ਦਾ ਪੇਂਡੂ ਖਿਡਾਰੀ, ਪੂਰੀ ਟਰਾਈ ਕਰਦਾ ਤੇ ਪੁਆਇੰਟ ਇਸ ਵੇਲੇ ਵਿੱਕੀ ਹਿੰਮਤਪੁਰੇ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਪੰਜਾਬ ਦੇ ਵਿੱਚ ਬੜੇ ਰਸੂਲਪੁਰ ਪਿੰਡ ਹੈ। ਹੈਲੋ, ਹਾਂਜੀ, ਸਟੇਜ ਦੇ ਸਾਹਮਣੇ ਜਿਹੜੇ ਵੇਟ ਲਿਫਟਿੰਗ ਦੇ ਬੈਂਚ ਪ੍ਰੈਸ ਦੇ ਮੁਕਾਬਲੇ ਹੋ ਰਹੇ ਹੈ, ਜਿਹਨਾਂ ਪਲੇਅਰਾਂ ਨੇ ਉਹਦੇ 'ਚ ਪਾਰਟੀਸਪੇਟ ਕਰਨਾ ਹੈ ਉਹ ਇੱਥੇ ਆਪਣੀ ਸਟੇਜ ਦੇ ਸਾਹਮਣੇ ਪਹੁੰਚ ਜਾਣ ਅਤੇ ਉਪਵਿੰਦਰ ਸਿੰਘ ਮਿੱਠੂ ਕੋਲ ਆਪਣਾ ਨਾਂ ਦਰਜ ਕਰਵਾ ਦੇਣ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਨੌਜਵਾਨ ਨਾਜ਼ਮ ਰਾਮਗੜ੍ਹ ਦਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵਧਿਆ ਹੋਇਆ। ਚਾਰ ਜਾਫੀ ਤਿਆਰ ਨੇ, ਵੇਖਦਾ ਵੀ ਚੌਂ ਦੇ ਵਿੱਚੋਂ ਕੌਣ ਜੱਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ ਹੈ, ਕਿ ਜਿਵੇਂ ਭਰਦੇ ਨੇ ਪੰਛੀ ਉਡਾਰੀ ਅਸਮਾਨਾਂ ਵਿੱਚ, ਉਵੇਂ ਭਰਦੇ ਖਿਡਾਰੀ ਨੇ ਉਡਾਰੀ ਮੈਦਾਨਾਂ ਵਿੱਚ। ਪਰਖੇ ਜਾਣੇ ਨੇ ਜ਼ੋਰ ਜਵਾਨਾਂ ਵਿੱਚ, ਅੱਜ ਸਾਰਿਆਂ ਦੇ ਸਾਹਮਣੇ ਚੰਨ ਵਾਂਗੂ ਚਮਕੂਗਾ ਕਿਹੜਾ ਅੱਜ ਤਾਰਿਆਂ ਦੇ ਸਾਹਮਣੇ। ਨਾਜ਼ਮ ਕਹਿੰਦੇ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਹਰਜੀਤ ਫਰੈਂਚ ਕਬੱਡੀ ਕਲੱਬ ਪੱਤੋ ਹੀਰਾ ਸਿੰਘ ਦੀ ਟੀਮ ਵੱਲੋਂ ਖੇਡਦਾ, ਕਹਿੰਦੇ ਨੌਜਵਾਨ ਬਬਲੀ ਰਾਮੇਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਕਬੱਡੀ। ਚਾਰ ਜਾਫੀਆਂ ਵਿੱਚ ਕਹਿੰਦੇ ਗੱਜਣ ਵਾਲੇ ਦਾ ਗੋਲੂ ਹੈ ਤੇ ਨਾਲ ਕਹਿੰਦੇ ਪ੍ਰਗਟ, ਪਰ ਫੌਜੀ ਦਾ ਫੈਸਲਾ ਕੀ ਹੈ ਵੀ ਇਹ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ। ਵਿੱਕੀ ਹਿੰਮਤਪੁਰੇ ਦਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹਾਂਜੀ, ਇੱਧਰੋਂ ਵੇਟ ਲਿਫਟਿੰਗ ਬੈਂਚ ਪ੍ਰੈਸ ਦੇ ਮੁਕਾਬਲੇ ਸ਼ੁਰੂ ਹੋਣ ਲੱਗੇ ਹੈ। ਅਸੀਂ ਪਲੇਅਰਾਂ ਨੂੰ ਬੇਨਤੀ ਕਰਦੇ ਹਾਂ ਜਿਨ੍ਹਾਂ ਨੇ ਪਾਰਟੀਸਪੇਟ ਕਰਨਾ ਉਹ ਸਟੇਜ ਦੇ ਸਾਹਮਣੇ ਆ ਜਾਣ ਅਤੇ ਉਹ ਉੱਥੇ ਆਪਣਾ ਨਾਂ ਲਿਖਾ ਕੇ ਉਹ ਮੁਕਾਬਲਾ ਲੜ ਸਕਦੇ ਆ। ਵੇਟ ਲਿਫਟਿੰਗ ਦੇ ਮੁਕਾਬਲੇ ਬੈਂਚ ਪ੍ਰੈਸ ਦੇ ਹੋ ਰਹੇ ਆ। ਲਓ ਇਸ ਵੇਲੇ ਪੁਆਇੰਟ ਜਿਹੜਾ ਧਾਵੀ ਦਾ, ਮੇਰੀ ਬੇਨਤੀ ਹੈ ਵੀ ਇੱਕ ਲਾਈਨ ਮੈਨ ਇਹਦੇ ਲਈ ਸਾਈਡ ਸਾਡਾ ਰੈਫਰੀ ਵੀਰ ਪੁੱਜ ਜਾਵੇ। ਨਾਲ ਹੀ ਮੇਰੀ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਅਗਲੀ ਲੈਸਟ ਕਰਮ ਸਿੰਘ ਜੀ ਸਰਦਾਰ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਲੈਸ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ। ਸਮੁੱਚੀ ਆਰਗੇਨਾਈਜ਼ਰ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਹੈ। ਪੰਜਾਬ ਦੇ ਵਿੱਚ ਕਹਿੰਦੇ ਬੜੇ ਰਸੂਰਪੁਰ ਪਿੰਡ ਹੈ, ਪਰ ਆਹ ਖਿਡਾਰੀ ਦਾ ਜੰਡੀ ਰਸੂਰਪੁਰ ਪਿੰਡ ਹੈ, ਸਿੱਧਵਾਂ ਬੇੜ ਦੇ ਲਾਗੇ, ਲੀਲਾ ਮੇਘ ਸਿੰਘ ਵਾਲੇ ਦੇ ਲਾਗੇ ਭੋਲਾ, ਜਿਹਨੂੰ ਪਿਆਰ ਦੇ ਨਾਲ ਬੰਦੇ ਮਾਰ ਕਹਿੰਦੇ ਆ, ਬਹੁਤ ਤਕੜਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਘੱਲ ਕਲਾਂ ਤੇ ਡਰੋਲੀ ਭਾਈ ਦਾ ਅਗਲਾ ਮੈਚ ਹੋਣਾ ਹੈ। ਡਗਰੂ ਤੇ ਹਰਦੇਵ ਕਲੱਬ ਬੰਦ ਡੋਰ, ਇਹ ਵੀ ਟੀਮਾਂ ਦੇ ਪਲੇਅਰ ਜਲਦੀ ਨਾਲ ਗਰਾਊਂਡ 'ਚ ਆ ਜਾਣ। ਘੱਲ ਕਲਾਂ ਸੀ ਤੇ ਡਰੋਲੀ ਭਾਈ, ਇਹ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਘੱਲ ਕਲਾਂ ਤੇ ਡਰੋਲੀ ਭਾਈ, ਡਗਰੂ ਤੇ ਹਰਦੇਵ ਮੁਨੀ ਕਲੱਬ ਬੰਦ ਡੋਰ। ਇੱਧਰ ਕਹਿੰਦੇ ਬਬਲੀ ਰਾਮੇ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਮੇਰੇ ਵੀਰ ਵਧਾ ਹੋਇਆ। ਕਬੱਡੀ 365.com ਕਹਿੰਦੇ ਅੱਜ ਪੂਰੀ ਸੋਨੀਆ ਭਰਦੇ ਵਿੱਚ ਮੇਰੇ ਵੀਰ ਲਾਈਵ ਕਰ ਰਹੀ ਹੈ। ਹਾਂਜੀ, ਸਹਾਇਤਾ ਦੇਣ ਵਾਲਿਆਂ ਦੇ ਵਿੱਚ ਬਲਦੇਵ ਸਿੰਘ ਬਰਾੜ ਪਿੰਡ ਸਲੀਣਾ ਕੈਨੇਡਾ ਤੋਂ, ਉਹਨਾਂ ਨੇ ਟੂਰਨਾਮੈਂਟ ਕਮੇਟੀ ਨੂੰ 1500 ਰੁਪਏ ਦੀ ਸਹਾਇਤਾ ਦਿੱਤੀ ਹੈ ਜੀ, ਧੰਨਵਾਦ ਜੀ। ਲਓ ਇਸ ਵੇਲੇ ਪਈ ਹੋਈ ਕਬੱਡੀ ਮੇਰੇ ਵੀਰੋ ਨੌਜਵਾਨ ਗੱਭਰੂ ਦੀ, ਵਿੱਕੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਮੇਰੀ ਬੇਨਤੀ ਹੈ ਵੀ ਇੱਕ ਲਾਈਨ ਮੈਨ ਜਿਹੜਾ ਜ਼ਰੂਰ ਪੁੱਜ ਜਾਵੇ ਇੱਧਰਲੀ ਸਾਈਡ। ਲਓ ਅਗਲੀ ਕਬੱਡੀ ਪਾਉਣ ਦੇ ਲਈ ਇਕਬਾਲ ਮਦੋਕੇ ਵਾਲਾ ਉਹ ਖੇਡ ਮੈਦਾਨ ਦੇ ਵਿੱਚ ਪੁੱਜੇਗਾ। ਲਓ ਭੋਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬੰਦੇ ਮਾਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਗੱਭਰੂ ਰਸੂਲਪੁਰ ਜੰਡੀ ਵਾਲਾ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਹੁਣ ਕੌਣ ਜਫਾ ਲਾਉਂਦਾ। ਲਓ ਗੁਰਦਰਸ਼ਨ ਗੋਲੂ ਗੱਜਣ ਵਾਲੇ ਦੀ ਧਰਤੀ ਦਾ ਇੰਗਲੈਂਡ ਦੇ ਖੇਡ ਮੈਦਾਨਾਂ ਵਿੱਚ ਜਿਸ ਜਾਫੀ ਨੇ ਧੰਨ ਧੰਨ ਕਰਵਾਈ ਹੈ। ਗੁਰੂ ਗੋਬਿੰਦ ਸਿੰਘ ਕਬੱਡੀ ਅਕੈਡਮੀ ਕੋਟਲੀ ਥਾਨ ਸਿੰਘ ਦੀ ਟੀਮ ਲਈ ਖੇਡਦਾ ਗੋਲੂ ਗੱਜਣ ਵਾਲੇ ਦਾ ਕਹਿੰਦੇ ਲਾ ਤਕੜਾ ਜਫਾ ਪੁਆਇੰਟ ਆਪਣੀ ਟੀਮ ਲਈ ਜੋੜਦਾ। ਲਓ ਇਸ ਲਈ ਕਹਿੰਦੇ ਨੌਜਨ ਨਾਜ਼ਮ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਹੁਣ ਕੌਣ ਜਫਾ ਲਾ ਕੇ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ। ਕਿੰਦੀ ਜੋਧਾਂ ਵਾਲਾ ਕਹਿੰਦੇ ਅੰਬੀ ਐਂਡ ਅਮਨ ਟੂਰ ਇੰਟਰਨੈਸ਼ਨਲ ਕਬੱਡੀ ਕਲੱਬ ਮੋਗੇ ਦੀ ਟੀਮ ਵੱਲੋਂ ਖੇਡਦਾ। ਨਾਲ ਕਹਿੰਦੇ ਕਾਕਾ ਦਸ਼ਮੇਸ਼ ਕਬੱਡੀ ਕਲੱਬ ਵੱਲੋਂ ਖੇਡਦਾ ਕਾਲਖ ਦੀ ਟੀਮ ਵੱਲੋਂ। ਪਰ ਇਹ ਪੁਆਇੰਟ ਜਿਹੜਾ ਇਸ ਲਈ ਨਾਜ਼ਮ ਰਾਮਗੜ੍ਹ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ। ਬਬਲੀ ਰਾਮੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਘੱਲ ਕਲਾ ਨਗਰ ਨੇ ਕਹਿੰਦੇ ਸਮੇਂ ਸਮੇਂ ਦੇ ਨਾਲ ਦੁਨੀਆ ਭਰ ਦੇ ਮਹਾਨ ਕਬੱਡੀ ਖਿਡਾਰੀ ਪੈਦਾ ਕੀਤੇ ਹੈ। ਘੱਲ ਕਲਾ ਸੀ ਤੇ ਡਰੋਲੀ ਭਾਈ ਡਗਰੂ ਤੇ ਹਰਦੇਵ ਮੋਨੀ ਕਲੱਬ ਬਾਂਦੜੋਰ ਇਹ ਦੋਨੋਂ ਟੀਮਾਂ ਦੇ ਪਲੇਅਰ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੁੱਜਣਗੇ। ਲਓ ਇਸ ਲਈ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜੁੜਦਾ ਹੋਇਆ। ਪੁਆਇੰਟ ਜਿਹੜਾ ਬਬਲੀ ਰਾਮੇ ਵਾਲਾ ਨੌਜਨ ਜਿੱਥੋਂ ਦੇ ਰਾਜ ਵਰਗੇ ਪ੍ਰਸਿੱਧ ਕਬੱਡੀ ਖਿਡਾਰੀ ਹੋਏ ਹੈ ਆਪਣੇ ਸਮੇਂ ਦੇ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਬਿੱਕੀ ਹਿੰਮਤਪੁਰੀ ਆ ਜਿੱਥੋਂ ਦਾ ਗੁੱਗੂ ਮਸ਼ਹੂਰ ਹੈ ਮੇਰੇ ਵੀਰੋ ਉਸੇ ਪਿੰਡ ਦੇ ਦੀਪ ਦੀ ਗੱਲ ਹੈ। ਬਾਬਾ ਬਰਾੜ ਉਹਨਾਂ ਦੀ ਕਹਿੰਦੇ ਆਜ਼ਾਦ ਕਬੱਡੀ ਕਲੱਬ ਬੈਡਮਿੰਟਨ ਘੱਲ ਕਲਾਂ ਦੀ ਟੀਮ ਦੇ ਲਈ ਬਹੁਤ ਵੱਡੀ ਦੇਣ ਹੈ। ਉਸੇ ਪਿੰਡ ਦਾ ਨੌਜਵਾਨ ਬਿੱਕੀ ਕਬੱਡੀ ਪਾ ਰਿਹਾ। ਕਾਕਾ ਰਾਮੇ ਵਾਲਾ ਕਹਿੰਦੇ ਕਾਲਖ ਦੀ ਟੀਮ ਵੱਲੋਂ ਪੰਜਾਬ ਦੇ ਕੱਪਾਂ ਤੇ ਬਹਿ ਜਾ ਕਰਵਾਉਂਦਾ। ਲਓ ਪੂਰੀ ਟਰਾਈ ਕਰ ਰਿਹਾ ਲੱਗਿਆ ਪਿਆ ਜਵਾਨੀਆਂ ਦਾ ਤਾਣ ਖੇਡ ਗਰਾਊਂਡ ਦੇ ਵਿੱਚ। ਲਓ ਵੇਖੋ ਸਾਹਮਣੇ ਇਹ ਪੁਆਇੰਟ ਜਿਹੜਾ ਇਸ ਲਈ ਬਿੱਕੀ ਆਪਣੀ ਟੀਮ ਲਈ ਜੋੜਦਾ ਕਿ ਪੱਟਾਂ ਦੇ ਨਾ ਪੱਟ ਨਹੀਂ ਖੇਂਦੇ ਡੌਲਿਆਂ ਨੂੰ ਯਾਰੋ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨੀ ਬੁੱਕਦੇ ਆ। ਲਓ ਇੱਧਰ ਵੇਖਦਾ ਵੀ ਕੌਣ ਜਫਾ ਲਾ ਕੇ ਧੰਨ ਧੰਨ ਕਰਵਾਵੇਗਾ। ਕਾਕਾ ਇਸ ਲਈ ਕਹਿੰਦੇ ਕਰਦਾ ਹੋਇਆ ਟਰਾਈ ਹਿੰਮਤਪੁਰੇ ਦੀ ਧਰਤੀ ਦਾ ਨੌਜਵਾਨ ਫੜਿਆ ਹੋਇਆ ਗੁੱਟ ਛਡਾਇਆ ਗੁੱਟ ਤੇ ਬੰਦੇ ਮਾਰਨੇ ਕਹਿੰਦੇ ਪੁਆਇੰਟ ਰਾਮੇ ਦੀ ਟੀਮ ਦੇ ਲਈ ਜੋੜ ਦਿੱਤਾ। ਨਾਜ਼ਮ ਰਾਮਗੜ੍ਹ ਦਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ। ਘੱਲ ਕਲਾਂ ਸੀ ਤੇ ਡਰੋਲੀ ਭਾਈ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ। ਡਗਰੋ ਤੇ ਹਰਦੇਵ ਮੋਨੀ ਕਲੱਬ ਬਾਂਦੜੋਰ ਇਹ ਵੀ ਟੀਮਾਂ ਦੇ ਪਲੇਅਰ ਅਗਲੇ ਮੈਚਾਂ ਦੇ ਲਈ ਤਿਆਰ ਰਹਿਣਗੇ। ਘੱਲ ਕਲਾਂ ਸੀ ਤੇ ਡਰੋਲੀ ਭਾਈ ਦੀਆਂ ਟੀਮਾਂ ਦੇ ਪਲੇਅਰ ਅਗਲੇ ਮੈਚ ਲਈ ਤਿਆਰ ਰਹਿਣ। ਲਓ ਇਸ ਲਈ ਕਹਿੰਦੇ ਸਨੀ ਨਾਲ ਮੁਕਾਬਲਾ ਹੈ ਪਰ ਪੁਆਇੰਟ ਕਹਿੰਦੇ ਨਾਜ਼ਮ ਰਾਮਗੜ੍ਹ ਵਾਲਾ ਆਪਣੀ ਟੀਮ ਲਈ ਜੋੜਦਾ। ਬਬਲੀ ਰਾਮੇ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹੁਣ ਪਈ ਹੋਈ ਕਬੱਡੀ ਕਿ ਧਾਵੀ ਕਹਿੰਦਾ ਉੱਡ ਉੱਡ ਪਾਊਂਗਾ ਕਬੱਡੀਆਂ। ਹਿੱਕਾਂ ਲੱਤਾਂ ਬਾਹਾਂ ਵਿੱਚ ਤਾਕਤਾਂ ਨੇ ਵੱਡੀਆਂ ਵੱਡੀਆਂ ਤਾਕਤਾਂ ਦੇ ਜ਼ੋਰ ਪਰਖੇ ਜਾਂਦੇ ਆ। ਤਾਂ ਬਬਲੀ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਨਾਜ਼ਮ ਰਾਮਗੜ੍ਹ ਦਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਉੱਧਰ ਚੌਂ ਜਾਫੀਆਂ ਵਿੱਚੋਂ ਹੁਣ ਕੌਣ ਜਫਾ ਲਾ ਕੇ ਧੰਨ ਧੰਨ ਕਰਵਾਉਂਦਾ ਕਿ ਰੇਡਰ ਦੇ ਲਈ ਭਾ ਜ਼ਰੂਰੀ ਜਾਫੀ ਦੇ ਹੱਥ ਪੱਕੇ ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੂੰ ਨੱਪੇ ਲਓ ਪਈ ਹੋਈ ਕਬੱਡੀ ਤੇ ਕੌਣ ਜਫਾ ਲਾਉਂਦਾ ਜੋਧਾ ਵਾਲਾ ਕਰਦਾ ਹੋਇਆ ਟਰਾਈ ਤੇ ਪੁਆਇੰਟ ਕਹਿੰਦੇ ਨਾਜ਼ਮ ਰਾਮਗੜ੍ਹ ਦਾ। ਤਰਸੇਮ ਕੁਮਾਰ ਜੀ ਸਦੌੜ ਪਿੰਡ ਵਾਲੇ ਫੈਸਲਾ ਕਰਦੇ ਆ ਵੀ ਇਹ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਐਡਜਸਟ ਹੋ ਚੁੱਕਿਆ। ਅਗਲੀ ਕਬੱਡੀ ਕਹਿੰਦੇ ਨੌਜਨ
ਬਬਲੀ ਰਾਮੇ ਵਾਲਾ ਖੇਡ ਮੈਦਾਨ ਦੇ ਵਿੱਚ ਪਾ ਰਿਹਾ। ਉਧਰ ਚਾਰ ਜਾਫੀਆਂ ਵਿੱਚੋਂ ਵੇਖਦਾ ਵੀ ਕਾਕਾ ਨਾਲ ਕਹਿੰਦੇ ਪ੍ਰਗਟ ਹੈ ਹਿੰਮਤਪੁਰੀਆ, ਕੈਨੇਡਾ ਵੀ ਖੇਡਿਆ ਇੰਗਲੈਂਡ ਵੀ ਖੇਡਿਆ ਮੇਰੇ ਵੀਰੋ, ਇਸ ਵੇਲੇ ਹਿੰਮਤਪੁਰੇ ਦਾ ਪ੍ਰਗਟ ਘੱਲ ਕਲਾਂ ਦੇ ਖੇਡ ਗਰਾਊਂਡ ਦੇ ਵਿੱਚ ਲਾਉਂਦਾ ਹੋਇਆ ਤਕੜਾ ਜੱਫਾ। ਅੱਜ ਕਹਿੰਦੇ ਦੁਨੀਆਂ ਭਰ ਦੇ ਮਹਾਨ ਕਬੱਡੀ ਖਿਡਾਰੀ ਇਸ ਖੇਡ ਗਰਾਊਂਡ ਦੇ ਵਿੱਚ ਆਪਣੀ ਖੇਡ ਦਾ ਪ੍ਰਦਰਸ਼ਨ ਕਰ ਰਹੇ ਹੈ। ਲਓ ਵਿੱਕੀ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਾਧਾ ਹੋਇਆ, ਜਿਵੇਂ ਖਿਡਾਰੀ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰ ਰਹੇ ਨੇ ਉਹਦਾ ਸੂਰਜ ਦੇਵਤਾ ਵੀ ਆਪਣੀ ਗਰਮੀ ਦਾ ਪ੍ਰਦਰਸ਼ਨ ਕਰਦਾ ਹੋਇਆ। ਇਸ ਵੇਲੇ ਪਈ ਹੋਈ ਕਬੱਡੀ ਤੇ ਚਾਰ ਜਾਫੀਆਂ ਦੀ ਖਿੱਚੀ ਹੋਈ ਤਿਆਰੀ ਦੇ ਵਿੱਚੋਂ ਕੌਣ ਜੱਫਾ ਲਾਉਂਦਾ ਕਿ ਆ ਗਿਆ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ ਯਾਰੋ ਬਾਡੀਆਂ ਸ਼ਿੰਗਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ ਕਬੱਡੀ ਦਾ। ਲਓ ਹਲਕਾ ਜਿਹਾ ਟੱਚ ਕਰਕੇ ਨੌਜੇ ਨੇ ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ। ਬੜਾ ਜ਼ੋਰ ਲੱਗਿਆ ਦੋਨੋਂ ਕਬੱਡੀ ਖਿਡਾਰੀਆਂ ਦਾ, ਤਕੜਾ ਮੈਚ ਖੇਡਿਆ ਜਾ ਰਿਹਾ। ਨੌਜਵਾਨ ਬੰਦੇ ਮਾਰ ਭੋਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰਸੂਲਪੁਰ ਜੰਡੀ ਪਿੰਡ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਵੀ ਬਿਲਕੁਲ ਤਿਆਰ ਨੇ, ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਮੋਹਰੇ ਹੋ ਕੇ ਕਰਾ ਟਾਈਮ ਆਪਣੀ ਟੀਮ ਲਈ ਲੱਖਾਂ ਜਾਂ ਪੁਆਇੰਟ ਜੋੜਦਾ। ਪਈ ਹੋਈ ਕਬੱਡੀ, ਲਓ ਗੋਲੂ ਗੱਜਣ ਵਾਲੇ ਦਾ ਜਿੱਥੋਂ ਦਾ ਕਹਿੰਦੇ ਗੀਚਾ ਮਸ਼ਹੂਰ ਹੈ, ਰਿੰਪੀ ਬਰਾੜ ਦਾ ਨਾਂ ਚੱਲਿਆ ਇਸ ਕਮੈਂਟਰੀ ਦੀ ਦੁਨੀਆਂ ਦੇ ਵਿੱਚ, ਦਲਵਾਗ ਸਾਡਾ ਵੀਰ ਮਸ਼ਹੂਰ ਬੁਲਾਰਾ ਪੰਜਾਬ ਦਾ, ਤੇ ਇਸ ਲਈ ਕਹਿੰਦੇ ਉਸੇ ਪਿੰਡ ਦੇ ਗੋਲੂ ਨੇ ਬਹੁਤ ਤਕੜਾ ਜੱਫਾ ਲਾ ਕੇ ਗ੍ਰਿਪ ਦੇ ਤੌਰ ਤੇ ਜਾਣਾ ਜਾਂਦਾ ਕਬੱਡੀ ਜੱਗ ਦੇ ਵਿੱਚ ਇਹ ਜਾਫੀ। ਲਓ ਨਾਜ਼ਮ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਆ ਗਿਆ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ ਯਾਰੋ ਬਾਡੀਆਂ ਸ਼ਿੰਗਾਰੀਆਂ, ਲੱਗੂਗਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਕਬੱਡੀ ਦਾ, ਕੌਡੀ ਤੋਂ ਹੀਰਾ ਬਣ ਜੇ ਜਿਹਨੂੰ ਲੱਗ ਜੇ ਇਸ਼ ਕਬੱਡੀ ਦਾ। ਜਿਹਨਾਂ ਨੂੰ ਇਸ਼ਕ ਲੱਗਿਆ ਖੇਡ ਕਬੱਡੀ ਦਾ ਉਹ ਕੱਖਾਂ ਤੋਂ ਲੱਖਾਂ ਦੇ ਹੋ ਗਏ। ਲਓ ਨਾਜ਼ਮ ਤੇ ਸਨੀ ਦਾ ਚੱਲਦਾ ਹੋਇਆ ਮੁਕਾਬਲਾ, ਤੇ ਨਾਜ਼ਮ ਰਾਮਗੜ੍ਹ ਪਿੰਡ ਦਾ ਕਹਿੰਦੇ ਪੁਆਇੰਟ ਆਪਣੀ ਟੀਮ ਲਈ ਜੋੜਦਾ। ਸਾਊਂਡ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ ਵੀ ਮਾਈਕ ਦੀ ਜਿਹੜੀ ਵੈਂਟਰੀ ਹੈ ਉਹ ਚੇਂਜ ਕਰ ਦਿੱਤੀ ਜਾਵੇ। ਬਬਲੀ ਰਾਮੇ ਪਿੰਡ ਦਾ ਕਬੱਡੀ ਪਾ ਰਿਹਾ, ਉਧਰ ਅਮਰੀਕ ਸਾਡਾ ਵੀਰ ਖੋਸੇ ਕੋਟਲੇ ਵਾਲਾ ਵਧੀਆ ਸਵਾਵਾਂ ਦਿੱਤੀਆਂ ਇਸ ਮਾਈਕ ਤੋਂ, ਬਹੁਤ ਬਹੁਤ ਧੰਨਵਾਦ ਹੈ। ਨਾਲ ਦਲਵਾਗ ਦਾ ਗੱਜਣ ਵਾਲੇ ਵਾਲੇ ਵੀਰ ਦਾ ਸਾਡੇ ਦਾ ਘੱਲ ਕਲਾਂ ਸੀ ਤੇ ਡਰੋਲੀ ਭਾਈ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ। ਉਸ ਤੋਂ ਬਾਅਦ ਡਗਰੋ ਤੇ ਹਰਦੇਵ ਮੋਨੀ ਕਲੱਬ ਬੰਦ ਡੋਰ ਦੀਆਂ ਟੀਮਾਂ ਦੇ ਦਰਮਿਆਨ ਮੈਚ ਖੇਡਿਆ ਜਾਣਾ, ਇਹ ਵੀ ਟੀਮਾਂ ਦੇ ਪਲੇਅਰ ਤਿਆਰ ਰਹਿਣਗੇ। ਇੱਧਰ ਨੌਜਵਾਨ ਕਹਿੰਦੇ ਨਾਜ਼ਮ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਇੱਧਰ ਮਾਣੂ ਕੇ ਗਿੱਲਾਂ ਵਾਲਾ ਸੇਵਕ ਕਹਿੰਦੇ ਕੈਮਰਾ ਫੋਕਸ ਕਰੀ ਬੈਠਾ, ਤੇ ਇੱਧਰ ਵੇਖੋ ਵੀ ਨਜ਼ਾਰਾ ਵੱਖਰਾ ਖੇਡ ਮੈਦਾਨ ਦੇ ਵਿੱਚ ਪੁਆਇੰਟ ਕਹਿੰਦੇ। ਇਸ ਲਈ ਨਾਜ਼ਮ ਦਾ ਮੈਚ ਸਮਾਪਤ ਹੈ। ਹਿੰਮਤਪੁਰੇ ਦੀ ਟੀਮ ਇਸ ਮੈਚ ਦੀ ਜੇਤੂ ਟੀਮ ਹੈ, ਘੱਲ ਕਲਾਂ ਸੀ ਤੇ ਡੋਲੀ ਭਾਈ ਇਹ ਦੋਨੋਂ ਟੀਮਾਂ ਦੇ ਪਲੇਅਰ ਗਰਾਊਂਡ ਚ ਆ। ਘੱਲ ਕਲਾਂ ਸੀ ਤੇ ਡੋਲੀ ਭਾਈ, ਡਗਰੂ ਤੇ ਹਰਦੇਵ ਮੋਨੀ ਕਲੱਬ ਬੰਦ ਡੋਰ। ਰਾਮੇ ਦੇ ਪੁਆਇੰਟ ਜਿਹੜੇ ਸਾਢੇ 10 ਪੁਆਇੰਟ ਹੈ ਤੇ ਹਿੰਮਤਪੁਰੇ ਦੇ ਪੁਆਇੰਟ 16 ਹੈ। ਹਿੰਮਤਪੁਰੇ ਦੀ ਟੀਮ ਜਿਹੜੀ ਵਿਨਰ ਰਹੀ ਹੈ। ਘੱਲ ਕਲਾਂ ਸੀ ਤੇ ਡੋਲੀ ਭਾਈ ਦੀਆਂ ਟੀਮਾਂ ਗਰਾਊਂਡ ਚ ਆ ਜਾਣ। ਘੱਲ ਕਲਾਂ ਸੀ ਤੇ ਡੋਲੀ ਭਾਈ ਦੀਆਂ ਟੀਮਾਂ ਜਲਦੀ ਨਾਲ ਗਰਾਊਂਡ ਚ ਆ ਜਾਣ। ਲੱਗਦਾ
ਹਾਂ ਜੀ, ਇਹ ਟੀਮ ਹਿੰਮਤਪੁਰਾ ਦੇ ਪਲੇਅਰ ਨੋਟ ਕਰਨ, ਇਹ ਹੁਣੇ ਹੁਣੇ ਜਿਹੜਾ ਆਪਣਾ ਮੈਚ ਜਿੱਤ ਕੇ ਗਏ ਆ, ਇਹ ਆਪਣੀ ਪਲੀਜ਼ ਐਂਟਰੀ ਫੀਸ ਇੱਥੇ ਜਮ੍ਹਾਂ ਕਰਵਾ, ਸਾਡਾ ਵੀਰ ਆਪਣੀ ਐਂਟਰੀ ਫੀਸ ਜਮ੍ਹਾਂ ਕਰਵਾ ਦੇਵੇ। ਨਿਰਮਲ ਸਿੰਘ ਬੁੱਟਰ ਤੋਂ ਪੋਲੀਓ ਦਾ ਸ਼ਿਕਾਰ ਹੈ, ਨੌਜਵਾਨ ਇਹ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਿਹਾ ਹੈ, ਇਹਨਾਂ ਖੇਡ ਮੇਲਿਆਂ ਤੋਂ ਹੀ ਇਹਨਾਂ ਦੀ ਰੋਜ਼ੀ ਰੋਟੀ ਚੱਲਦੀ ਹੈ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਇਹਦਾ ਜ਼ਰੂਰ ਆਪਾਂ ਮਾਨ ਸਨਮਾਨ ਕਰਨਾ ਹੈ। ਕਣੀ ਕਣੀ ਦੇ ਨਾਲ ਦਰਿਆ ਭਰ ਜਾਂਦਾ, ਸਾਰੇ ਵੀਰਾਂ ਨੇ ਥੋੜ੍ਹੇ ਤੋਂ ਥੋੜ੍ਹਾ ਬਹੁਤੇ ਤੋਂ ਬਹੁਤਾ ਇਸ ਵੀਰ ਦਾ ਮਾਨ ਸਨਮਾਨ ਕਰਨਾ। ਬੁੱਟਰ ਪਿੰਡ ਤੋਂ ਨਿਰਮਲ ਸਿੰਘ, ਇਹਦਾ ਜ਼ਰੂਰ ਮਾਨ ਸਨਮਾਨ ਕਰਨਾ ਹੈ। ਡਰੋਲੀ ਭਾਈ ਅਤੇ ਘੱਲ ਕਲਾਂ ਸੀ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ, ਉਸ ਤੋਂ ਬਾਅਦ ਡਗਰੂ ਅਤੇ ਹਰਦੇਵ ਮੋਰੀ ਕਲੱਬ ਬਾਂਦੜੋਰ, ਇਹ ਵੀ ਟੀਮਾਂ ਦੇ ਪਲੇਅਰ ਤਿਆਰ ਰਹਿਣਗੇ। ਉੱਧਰ ਸਟੇਜ ਦੇ ਸਾਹਮਣੇ ਬੈਂਚ ਪ੍ਰੈਸ ਪਾਵਰ ਵੇਟ ਲਿਫਟਿੰਗ ਦੇ ਮੁਕਾਬਲੇ ਸ਼ੁਰੂ ਕਰਵਾਏ ਜਾ ਰਹੇ ਹੈ, ਉਹਦੇ ਵਿੱਚ ਜਿਹੜੇ ਪਲੇਅਰਾਂ ਨੇ ਆਪਣਾ ਹਿੱਸਾ ਲੈਣਾ ਹੈ ਉਹ ਇੱਥੇ ਭੁਪਿੰਦਰ ਸਿੰਘ ਮਿੱਠੂ ਕੋਲ ਪਹੁੰਚ ਕੇ ਆਪਣਾ ਨਾਂ ਲਿਖਾ ਦੇਣ। ਹੈਲੋ, ਹਾਂਜੀ, ਅਥਲੈਟਿਕ ਦੇ ਬੈਂਚ ਪ੍ਰੈਸ ਮੁਕਾਬਲੇ ਅਤੇ ਵੇਟ ਲਿਫਟਿੰਗ ਸ਼ੁਰੂ ਕਰਾਏ ਜਾਣ, ਇੱਧਰ ਕਹਿੰਦੇ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਇੱਕ ਪਾਸੇ ਟੀਮ ਕਹਿੰਦੇ ਡਰੋਲੀ ਭਾਈ ਦੀ, ਉਹ ਖੇਤਾਂ ਵਾਲੀ ਸਾਈਡ ਪੁੱਜ ਗਈ ਅਤੇ ਦੂਸਰੇ ਪਾਸੇ ਘੱਲ ਕਲਾਂ ਦੀ ਟੀਮ ਹੈ। ਅਗਲਾ ਮੈਚ ਜਿਹੜਾ ਖੇਡਿਆ ਜਾਣਾ ਡਗਰੂ ਅਤੇ ਹਰਦੇਵ ਮੋਨੀ ਕਲੱਬ ਬਾਂਦੜੋਰ, ਇਹ ਵੀ ਟੀਮਾਂ ਦੇ ਪਲੇਅਰ ਤਿਆਰ ਹਨ। ਗੋਰਾ ਇਸੇ ਲਈ ਕਹਿੰਦੇ ਡਰੋਲੀ ਭਾਈ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਘੱਲ ਕਲਾਂ ਪਿੰਡ ਦੁਨੀਆਂ ਭਰ ਦੇ ਵਿੱਚ ਮਸ਼ਹੂਰ ਹੈ ਮੇਰੇ ਵੀਰੋ, ਸਮੇਂ ਸਮੇਂ ਦੇ ਨਾਲ ਦੁਨੀਆਂ ਭਰ ਦੇ ਮਹਾਨ ਕਬੱਡੀ ਖਿਡਾਰੀ ਇਸ ਨਗਰ ਨੇ ਪੈਦਾ ਕੀਤੇ ਹੈ। ਅੱਜ ਕੱਲ੍ਹ ਕਹਿੰਦੇ ਸੋਨੇ ਉਹਨਾਂ ਦਾ, ਅੰਬੂ ਉਹਨਾਂ ਦਾ, ਮੇਰੇ ਵੀਰੋ ਮੰਗਲ ਵਰਗੇ ਕਬੱਡੀ ਖਿਡਾਰੀਆਂ ਦਾ ਵੱਡਾ ਨਾਮ ਹੈ ਪੂਰੇ ਕਬੱਡੀ ਜਗਤ ਦੇ ਵਿੱਚ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਦਾ, ਇੱਥੋਂ ਦੀ ਅਕੈਡਮੀ ਦਾ ਵੀ ਕਹਿੰਦੇ ਹੁਣ ਸਿਰੇ ਦੇ ਮੇਰੇ ਵੀਰੋ ਅਕੈਡਮੀਆਂ ਦੇ ਵਿੱਚ ਨਾਮ ਹੈ। ਲਓ ਇਸ ਲਈ ਪਈ ਹੋਈ ਕਬੱਡੀ ਤੇ ਸਾਹਮਣੇ ਨੌਜਵਾਨ ਜਾਫੀ ਡਰੋਲੀ ਭਾਈ, ਕਹਿੰਦੇ ਸੰਘਿਆਂ ਦਾ ਪਿੰਡ ਹੈ, ਕੇਵਲ ਸੰਘੇ ਉਹਨਾਂ ਦੀ ਵੱਡੀ ਦੇ ਨਾ ਮਾਂ ਖੇਡ ਕਬੱਡੀ ਨੂੰ, ਉਸੇ ਪਿੰਡ ਦਾ ਨੌਜਵਾਨ ਜਾਫੀ ਲਾ ਤਕੜਾ ਜੱਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੈ। ਜਗਦੀਪ ਸਿੰਘ ਡਰੋਲੀ ਭਾਈ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਨੀਨੇ ਵਰਗੇ ਕਹਿੰਦੇ ਰਿੰਪੇ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ, ਔਰ ਦੇਖਦੇ ਹਾਂ ਵੀ ਚੌਂ ਜਾਫੀਆਂ ਦੇ ਵਿੱਚੋਂ ਘੱਲ ਕਲਾਂ ਦਾ ਕਿਹੜਾ ਗੱਭਰੂ ਲਾ ਕੇ ਜੱਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜੇਗਾ। ਜੇ ਘੱਲ ਕਲਾਂ ਦੀ ਟੀਮ ਦਾ ਮੁੰਡੀ ਜੱਫਾ ਲਾਉਂਦਾ ਹੈ ਤਾਂ ਸ਼ਰਮੇ ਵੱਲੋਂ 100 ਰੁਪਇਆ ਜੱਫੇ ਦਾ ਦਿੱਤਾ ਜਾਵੇਗਾ। ਇਸੇ ਲਈ ਜਸਵੰਤ ਮੇਰੇ ਵੀਰੋ ਘੱਲ ਕਲਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਡਰੋਲੀ ਦੇ ਚਾਰ ਜਾਫੀ ਤਿਆਰ ਨੇ, ਬਾਂਦੜੋਰ ਹਰਦੇਵ ਮੋਨੀ ਕਲੱਬ ਅਤੇ ਡਗਰੂ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ। ਡਗਰੂ ਅਤੇ ਹਰਦੇਵ ਮੋਨੀ ਕਲੱਬ ਬਾਂਦੜੋਰ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣ। ਲਓ ਜਸਵੰਤ ਸਿੰਘ ਕੱਲਾਂ ਵਾਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ। ਨੰਜੇ ਵਰਗੇ, ਲਛਮਣ ਵਰਗੇ, ਕਹਿੰਦੇ ਕੁਲਜੀਤ ਵਰਗੇ ਇਸ ਪਿੰਡ ਦੇ ਸਮੇਂ ਸਮੇਂ ਦੇ ਕਹਿੰਦੇ ਦੁਨੀਆਂ ਭਰ ਦੇ ਮਹਾਨ ਕਬੱਡੀ ਖਿਡਾਰੀ ਇਸ ਨਗਰ ਨੇ ਪੈਦਾ ਕੀਤੇ ਹੈ। ਲਓ ਇਸੇ ਲਈ ਪਈ ਹੋਈ ਕਬੱਡੀ ਨੌਜਵਾਨ ਗੱਭਰੂ ਦੀ, ਚਾਰ ਜਾਫੀਆਂ ਵਿੱਚੋਂ ਹੁਣ ਵੇਖਦਾ ਵੀ ਕੌਣ ਗੱਭਰੂ ਲਾ ਕੇ ਜੱਫਾ ਆਪਣੀ ਟੀਮ ਲਈ ਲੱਖਾਂ ਦਾ ਪੁਆਇੰਟ ਜੋੜਦਾ।
ਲਓ ਸਾਹਮਣੇ ਲੱਗਦਾ ਹੋਇਆ ਜੱਫਾ ਮੇਰੇ ਵੀਰੋ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਮੁੰਡੀ ਨੇ ਜੱਫਾ ਲਾ ਕੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਹਿੰਦਾ ਅਗਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਕਹਿੰਦੇ ਘੱਲ ਕਲਾਂ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਤੇ ਉਧਰ ਬਾਂਹ ਤੇ ਵੱਜੀ ਹੋਈ ਕੈਂਚੀ ਡਰੋਲੀ ਭਾਈ ਦਾ ਨੌਜਵਾਨ ਜਾਫੀ ਕਹਿੰਦੇ ਪੂਰੀ ਕੋਸ਼ਿਸ਼ ਕਰ ਰਿਹਾ। ਲਓ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ ਕਹਿੰਦੇ ਬਾਂਹ ਤੇ ਕੈਂਚੀ ਪਾ ਕੇ ਨੌਜਵਾਨ ਨੇ ਤਗੜਾ ਜੱਫਾ ਲਾ ਦਿੱਤਾ। ਤਾੜੀਆਂ ਵੱਜੀਆਂ ਨੇ ਕਿ ਛੱਡ ਦੇ ਆਦਤਾਂ ਸਾਰੀਆਂ ਮਾੜੀਆਂ ਤੇਰੇ ਇੱਕ ਇੱਕ ਪੁਆਇੰਟ ਤੇ ਵੱਜਣ ਤਾੜੀਆਂ ਕਰ ਮਿਹਨਤ ਆ ਠੰਡ ਗਰਮੀ ਚੱਲ ਵੀ ਮੁੰਡੇ ਨੂੰ। ਹੈਲੋ ਜੇ ਰਾਜੂ ਜੱਫਾ ਲਾਉਂਦਾ ਉਹਨੂੰ ਵੀ ਸ਼ਰਮੇ ਵੱਲੋਂ 100 ਰੁਪਇਆ ਇਨਾਮ ਦਿੱਤਾ ਜਾਊਗਾ। ਲਓ ਰਾਜੂ ਦੇ ਜੱਫੇ ਤੇ ਵੀ ਸਾਡੇ ਵੀਰਾਂ ਦੀ ਤਰਫੋਂ ਵੱਡੇ ਮਾਨ ਸਨਮਾਨ ਦਿੱਤੇ ਜਾਣਗੇ। ਸ਼ਰਮ ਕਬੱਡੀ ਪਾ ਰਿਹਾ ਚਾਰ ਜਾਫੀਆਂ ਵਿੱਚੋਂ ਕੌਣ ਜੱਫਾ ਲਾ ਕੇ ਤਨ ਤਨ ਕਰਵਾਉਂਦਾ ਮੇਰੇ ਵੀਰੋ। ਅੱਜ ਕਹਿੰਦੇ ਇਹ ਟੂਰਨਾਮੈਂਟ ਪੂਰੀ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ। ਸਾਡਾ ਵੀਰ ਪ੍ਰਦੀਪ ਟੈਣੇ ਦਾ ਬਹੁਤ ਬਹੁਤ ਧੰਨਵਾਦ ਹੈ ਪੀ ਸਿੱਧੂ ਹੋਣਾ ਦਾ। ਤੇ ਸਾਹਮਣੇ ਵੇਖੋ ਵੀ ਇਸ ਵੇਲੇ ਲੱਗਦਾ ਹੋਇਆ ਜੱਫਾ ਲੱਗਿਆ ਪਿਆ ਜ਼ੋਰ ਦੋਨੋਂ ਕਬੱਡੀ ਖਿਡਾਰੀਆਂ ਦਾ। ਵੱਜੀ ਹੋਈ ਕੈਂਚੀ ਤੇ ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਜੁੜਦਾ ਹੋਇਆ ਕਿ ਆਉਂਦਾ ਇਹ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ। ਦਰਸ਼ਕ ਮਾਰਦੇ ਨੇ ਤਾੜੀਆਂ। ਹਾਂਜੀ ਇਹ ਜਿਹੜਾ ਮੈਚ ਹੋ ਰਿਹਾ ਜਿਹੜੀ ਟੀਮ ਜਿੱਤੂਗੀ ਉਹਨੂੰ ਗੁਰਪ੍ਰੀਤ ਸਿੰਘ ਗੋਰਾ ਪੋਤਰਾ ਸਵਰਗੀ ਨਾਜਰ ਸਿੰਘ ਉਹਦੇ ਵੱਲੋਂ 1000 ਰੁਪਈਆ ਤੇ ਇਹਦੇ 'ਚੋਂ ਜਿਹੜੀ ਟੀਮ ਹਾਰੂਗੀ ਉਹਨੂੰ 500 ਰੁਪਏ ਗੁਰਪ੍ਰੀਤ ਸਿੰਘ ਗੋਰਾ ਕੈਨੇਡਾ ਵੱਲੋਂ ਦਿੱਤੇ ਜਾਣਗੇ। ਧੰਨਵਾਦ ਜੀ। ਲਓ ਅਗਲੀ ਕਬੱਡੀ ਫਿਰ ਨੌਜਵਾਨ ਘੱਲ ਕਲਾਂ ਵਾਸਤੇ ਵੀਰੋ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਘੱਲ ਕਲਾਂ ਨਗਰ ਦੀਆਂ ਕਹਿੰਦੇ 3 ਟੀਮਾਂ ਨੇ ਮੇਰੇ ਵੀਰੋ। ਇਹ ਵੱਡੇ ਮਾਣ ਵਾਲੀ ਗੱਲ ਹੈ ਇੱਕ ਪਿੰਡ ਦੇ ਵਿੱਚ ਇੱਕ ਭਲਵਾਨ ਪੈਦਾ ਕਰਨਾ ਔਖਾ ਹੋ ਜਾਂਦਾ ਪਰ ਘੱਲ ਕਲਾਂ ਨਗਰ ਦੇ ਕਹਿੰਦੇ ਬੜੇ ਟਾਪ ਦੇ ਖਿਡਾਰੀ ਪੈਦਾ ਕੀਤੇ ਹੈ। ਇੱਧਰ ਬਾਜੀ ਹੋਈ ਕੈਂਚੀ ਦੇ ਵਿੱਚ ਵੇਖਦਾ ਵੀ ਕੀ ਫੈਸਲਾ ਹੁੰਦਾ। ਲੱਗਿਆ ਪਿਆ ਜ਼ੋਰ ਦੋਨੋਂ ਹੀ ਕਬੱਡੀ ਖਿਡਾਰੀਆਂ ਦਾ। ਡਗਰੂ ਤੇ ਹਰਦੇਵ ਮੋਨੀ ਕਲੱਬ ਬੰਦ ਡੋਰ ਦੀਆਂ ਟੀਮਾਂ ਅਗਲੇ ਮੈਚ ਲਈ ਤਿਆਰ ਰਹਿਣਗੀਆਂ। ਡਗਰੂ ਤੇ ਹਰਦੇਵ ਮੋਨੀ ਕਲੱਬ ਬੰਦ ਡੋਰ। ਹੈਲੋ ਉਧਰ ਹਾਂਜੀ ਓਪਨ ਟੀਮਾਂ ਵਿੱਚੋਂ ਬੈਸਟ ਰੇਡਰ ਅਤੇ ਬੈਸਟ ਸਟਾਪਰ ਕੱਢੇ ਜਾਣਗੇ ਉਹਨਾਂ ਨੂੰ ਫ੍ਰਿਜਾਂ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ। ਲਓ ਇਸ ਵੇਲੇ ਕਹਿੰਦੇ ਘੱਲ ਕਲਾਂ ਵਾਲਾ ਨੌਜਵਾਨ ਪੂਰੀ ਟਰਾਈ ਕਰਦਾ ਹੋਇਆ ਮੇਰੇ ਵੀਰੋ ਲੱਗਿਆ ਪਿਆ ਜ਼ੋਰ। ਲਓ ਜਗਦੀਪ ਸਿੰਘ ਕਹਿੰਦੇ ਪੁਆਇੰਟ ਡਰੋਲੀ ਵਾਲਾ ਆਪਣੀ ਟੀਮ ਲਈ ਜੋੜਦਾ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਘੱਲ ਕਲਾਂ ਦੀ ਟੀਮ ਦਾ ਬਹੁਤ ਵੱਡਾ ਨਾਮ ਹੈ। ਕੋਚ ਸੁੱਖ ਘਾਲੀ ਜੀ ਮੇਰੇ ਵੀਰੋ ਵੱਡੀ ਮੁਬਾਰਕਬਾਦ ਹੈ ਜਿਨ੍ਹਾਂ ਦੀ ਟੀਮ ਨੇ ਇਸ ਸਾਲ ਪੰਜਾਬ ਦੇ ਕੱਪਾਂ ਦੇ ਬਹੁਤ ਤਗੜਾ ਪ੍ਰਦਰਸ਼ਨ ਕੀਤਾ। ਜਥੇਦਾਰ ਹਾਕਮ ਸਿੰਘ ਟੋਨੇ ਵਾਰੇ ਵਾਲੀ ਇਹਦੀ ਟੀਮ ਹੈ ਕਮਿਕ ਰੌਗੜ ਹੋਣੀ ਉੱਥੇ ਤਖਤੂਪੁਰ ਦੇ ਸੁੱਖੇ ਧਾਲੀਵਾਲ ਹੋਣੀ ਸੈਂਡੀ ਮਾਨ ਹੋਣੀ ਖੋਸੇ ਕੋਟਲੇ ਦੇ ਕੈਲ ਤੂਰ ਹੋਣੀ ਸਪੌਂਸਰ ਨੇ ਉਸ ਟੀਮ ਦੇ ਭਾਗੀ ਕਿਤੇ ਜੀਵਨ ਟਵਾਣੀ ਵਰਗੀ। ਇੱਧਰ ਖਿਡਾਰੀ ਥੋੜ੍ਹੀ ਚੋਟ ਮਹਿਸੂਸ ਕਰ ਰਿਹਾ। ਉੱਧਰ ਸਾਡਾ ਵੋਟਰ ਵਾਲਾ ਵੀਰ ਹੈਂਡੀਕੈਪਟ ਉਹ ਦਰਸ਼ਕਾਂ ਦੀ ਕਚਹਿਰੀ ਵਿੱਚ ਗੇੜਾ ਲਾ ਰਿਹਾ ਉਹਦਾ ਵੀ ਜ਼ਰੂਰ ਮਾਨ ਸਨਮਾਨ ਕਰਨਾ। ਹੈਲੋ ਹਾਂਜੀ ਜਗਰਾਜ ਸਿੰਘ ਜੱਗਾ ਸਰਪੰਚ ਵੱਲੋਂ ਜੇਤੂ ਟੀਮ ਨੂੰ 100 ਰੁਪਇਆ ਦਿੱਤਾ ਜਾਵੇਗਾ। ਡਗਰੂ ਤੇ ਹਰਦੇਵ ਮੋਨੀ ਕਲੱਬ ਬੰਦ ਡੋਰ ਦੀਆਂ ਟੀਮਾਂ ਦੇ ਪਲੇਅਰ ਅਗਲੇ ਮੈਚ ਲਈ ਤਿਆਰ ਰਹਿਣ। ਲਓ ਇਸ ਵੇਲੇ ਨੌਜਵਾਨ ਘੱਲ ਕਲਾਂ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ। ਘੱਲ ਕਲਾਂ ਦੀ ਸੀ ਟੀਮ ਦਾ ਡਰੋਲੀ ਭਾਈ ਦੀ ਟੀਮ ਤੇ ਇਤਰਾਜ਼ ਹੈ।
ਇਹਦਾ ਫੈਸਲਾ ਪ੍ਰਬੰਧਕੀ ਕਮੇਟੀ ਕਰੇਗੀ। ਘਾਲਕਲਾ ਸੀ ਟੀਮ ਦਾ ਡਰੋਲੀ ਭਾਈ ਦੀ ਟੀਮ 'ਤੇ ਇਤਰਾਜ਼ ਹੈ, ਇਹ ਫੈਸਲਾ ਪ੍ਰਬੰਧਕੀ ਕਮੇਟੀ ਕਰੇਗੀ। ਵੱਜੀ ਹੋਈ ਕੈਂਚੀ ਹੈ ਕਿ ਮਾਰ ਸੋਹਣਿਆ ਕੈਂਚੀ ਰੇਡਰ ਸੋਕਾ ਜਾਵੇ ਨਾ, ਪੁੱਤ ਬਗਾਨਾ ਖਿੱਚ ਕੇ ਲੈ ਜਾਂਦਾ ਪਾੜੇ 'ਤੇ। ਲਓ ਉਸ ਵੇਲੇ ਹਿੰਦੇ ਨੇ ਕਹਿੰਦੇ ਪੁਆਇੰਟ ਆਪਣੀ ਟੀਮ ਲਈ ਜੋੜ ਦਿੱਤਾ। ਅਗਲੀ ਕਬੱਡੀ ਜਗਦੀਪ ਡਰੋਲੀ ਭਾਈ ਦਾ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ ਅਤੇ ਵੇਖਦਾ ਵੀ ਫੜਿਆ ਹੋਇਆ ਗੁੱਟ। ਵੱਜੀ ਹੋਈ ਕੈਂਚੀ ਫੌਜੀ ਨਹੀਂ ਉਹ ਮੰਨਦਾ, ਲੈ ਵੀ ਫੌਜੀ ਆ ਕੀ ਫੈਸਲਾ ਹੈ ਵੀ ਇਹ ਪੁਆਇੰਟ ਜਿਹੜਾ ਜਾਫੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਘਾਲਕਲਾਂ ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਨੌਜਵਾਨ। ਰਾਜੂ ਮਨੀਲਾ ਵੱਲੋਂ ਕੱਲਾਂ ਦੇ ਖਿਡਾਰੀ ਜਿੰਨੇ ਜੱਫੇ ਲਾਉਣਗੇ ਹਰੇਕ ਜੱਫੇ ਦਾ 100 ਰੁਪਈਆ, ਹਰ ਜੱਫੇ ਦਾ 100 ਰੁਪਈਆ। ਜੱਸੇ ਦੀ ਪਈ ਹੋਈ ਕਬੱਡੀ ਤੇ ਡਰੋਲੀ ਵਾਲਾ ਨੌਜਵਾਨ ਗੱਭਰੂ ਪੂਰੀ ਕੋਸ਼ਿਸ਼ ਕਰ ਰਿਹਾ ਕਿ ਲੱਥ ਜਾਂਦੀ ਭੁੱਖ ਵੱਲੋਂ ਮੁੰਡੀ ਨੂੰ 100 ਰੁਪਇਆ, ਧੰਨਵਾਦ ਜੀ। ਸ਼ਰਮੇ ਵੱਲੋਂ ਮੁੰਡੀ ਨੂੰ 100 ਰੁਪਇਆ ਜੀ, ਧੰਨਵਾਦ ਜੀ। ਲਓ ਜੱਸਾ ਮੇਰੇ ਵੀਰੋ, ਜੱਸੇ ਨੇ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਕਬੱਡੀ ਕਹਿੰਦੇ ਇਸ ਵੇਲੇ ਨੌਜਵਾਨ ਗੱਭਰੂ ਗੋਰਾ ਮੈਦਾਨ ਦੇ ਵਿੱਚ ਡਰੋਲੀ ਭਾਈ ਵਾਲਾ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਨੌਜਵਾਨ ਗੱਭਰੂ ਪੂਰੀ ਟਰਾਈ ਕਰ ਰਿਹਾ ਵੱਧ ਕੇ ਕਿ ਮਾੜਾ ਖੇਡ ਕੇ ਹੀ ਖਿਡਾਰੀ ਹੁੰਦਾ ਤਕੜਾ, ਸਿੱਧਾ ਤਕੜਾ ਨਹੀਂ ਕੋਈ ਜੰਮਦਾ, ਜਿਹੜਾ ਰਾਤੋਂ ਰਾਤ ਬੰਨ ਨੂੰ ਫਿਰੇ ਸਟਾਰ ਉਹ ਬੰਦਾ ਰਹਿੰਦਾ ਨਹੀਂ ਕਿਸੇ ਕੰਮ ਦਾ, ਲੀਲਾ ਵਾਲਾ ਮੋਹਣਾ ਗੱਲਾਂ ਸੱਚ ਲਿਖਦਾ, ਹੌਲੀ ਹੌਲੀ ਬੰਦਾ ਪੌੜੀ ਚੜ੍ਹ ਨਹੀਂ ਸਕਦਾ। ਤਾਂ ਪੁਆਇੰਟ ਕਹਿੰਦੇ ਗੋਰੇ ਨੇ ਡਰੋਲੀ ਭਾਈ ਦੀ ਟੀਮ ਦੇ ਲਈ ਜੋੜ ਦਿੱਤਾ। ਜਸਵੰਤ ਸਿੰਘ ਘਾਲਕਲਾਂ ਵਾਲਾ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਫਿਰ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਚਾਰ ਜਾਫੀ ਤਿਆਰ ਨੇ, ਹੁਣ ਚੌਂ ਦੇ ਵਿੱਚੋਂ ਕੌਣ ਜਫਾ ਲਾਉਂਦਾ ਕਿ ਆਰੀ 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 ਉਹ ਕਿਹੜੀ ਖੇਡ ਮਿੱਤਰੋ, ਜੋ ਖੇਡਾਂ ਚੋਂ ਖੇਡ ਨਿਆਰੀ ਉਸ ਨੂੰ ਕਬੱਡੀ ਆਖਦੇ, ਜਿਹੜੀ ਲੱਗੇ ਜਾਣ ਤੋਂ ਪਿਆਰੀ ਖੇਡਾਂ ਭਾਵੇਂ ਹੋਰ ਵੜੀਆਂ, ਸਾਡੀ ਕਬੱਡੀ ਦੀ ਇਹ ਸਰਦਾਰੀ। ਲਓ ਡੋਲੀ ਵਾਲਾ ਮੇਰੇ ਵੀਰੋ ਇਸ ਲਈ ਲਾ ਤਕੜਾ ਜਫਾ ਆਪਣੀ ਟੀਮ ਦੇ ਲਈ, ਲੱਖਾਂ ਜਾਂ ਪੁਆਇੰਟ ਜੋੜਦਾ। ਬਾਬੇ ਨੇ ਕਹਿੰਦੇ ਤਕੜਾ ਜਫਾ ਲਾਇਆ ਤੇ ਇੱਧਰ ਜਗਦੀਪ ਨੇ ਕਬੱਡੀ ਪਾਈ ਹੈ ਤੇ ਪੁਆਇੰਟ ਡਰੋਲੀ ਦੀ ਟੀਮ ਦੇ ਹਿੱਸੇ ਜੋੜ ਦਿੱਤਾ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਹਿੰਦਾ ਮੇਰੇ ਵੀਰੋ ਘਾਲਕਲਾਂ ਵਾਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹਿੰਦੇ ਦੀ ਪਈ ਹੋਈ ਕਬੱਡੀ ਤੇ ਕੌਣ ਜਫਾ ਲਾਉਂਦਾ। ਅਗਲਾ ਮੈਚ ਮੇਰੇ ਵੀਰੋ ਡਗਰੂ ਤੇ ਹਰਦੇਵ ਮੋਨੀ ਕਲੱਬ ਬਾਂਦੜੋਰ ਇਹਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਦੋਨੋਂ ਟੀਮਾਂ ਤਿਆਰ ਰਹਿਣ। ਲਓ ਬੱਬਾ ਇਸ ਵੇਲੇ ਨੌਜਵਾਨ ਡਰੋਲੀ ਭਾਈ ਵਾਲਾ ਲਾ ਫਿਰ ਜਫਾ, ਪੁਆਇੰਟ ਆਪਣੀ ਟੀਮ ਲਈ ਜੋੜਦਾ। ਗੋਰਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕਹਿੰਦੇ ਗੋਲੇ ਵਾਲੀ ਆ, ਸ਼ਿਕੰਜੇ ਦੇ ਤੌਰ ਤੇ ਜਾਣਾ ਜਾਂਦਾ ਖੇਡ ਕਬੱਡੀ ਦੀ ਦੁਨੀਆਂ ਦੇ ਵਿੱਚ। ਲਓ ਪਈ ਹੋਈ ਕਬੱਡੀ, ਨੌਜਵਾਨ ਗੱਭਰੂ ਫੜਿਆ ਗੁੱਟ ਛਡਾਇਆ ਗੁੱਟ, ਵੱਜਦੇ ਹੋਏ ਧੱਫੇ ਤੇ ਪੁਆਇੰਟ ਕਹਿੰਦੇ ਮਾਰ ਪੜਦੇ ਤਾਪੀ। ਨੌਜਵਾਨ ਨੇ ਗੋਰੇ ਨੇ ਇਸ਼ਾਰਾ ਕਰ ਦਿੱਤਾ ਵੀ ਇਹ ਪੁਆਇੰਟ ਮੇਰੀ ਟੀਮ ਦੇ ਹਿੱਸੇ ਐਡਜਸਟ ਹੋ ਗਿਆ। ਜੱਸਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲਓ ਇਸ ਲਈ ਕਹਿੰਦੇ ਜਗਦੀਪ ਅਗਲੀ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਹਾਂਜੀ, ਗੁਰਦਿੱਤ ਸਿੰਘ ਬੈਂਕ ਮੈਨੇਜਰ ਰਾਏਕਾ ਘਾਲਕਲਾ ਉਹਨਾਂ ਨੇ ਟੂਰਨਾਮੈਂਟ ਕਮੇਟੀ ਨੂੰ 2100 ਰੁਪਏ ਭੇਜੇ ਆ। ਬਹੁਤ ਬਹੁਤ ਧੰਨਵਾਦ ਜੀ ਸਰਦਾਰ ਗੁਰਦਿੱਤ ਸਿੰਘ ਜੀ।
ਇਸ ਮੈਚ ਤੋਂ ਬਾਅਦ ਰੈਫਰੀ ਸਾਹਿਬਾਨ ਨੋਟ ਕਰਨ, 10 ਕੁ ਮਿੰਟ 5 ਕੁ ਮਿੰਟ ਲੈਣੇ ਆ, ਇੱਥੇ ਈਵੈਂਟ ਹੋਣਾ ਬੈਂਚ ਪ੍ਰੈਸ ਦਾ, 5 ਕੁ ਮਿੰਟ ਵਾਸਤੇ ਆਪਾਂ ਮੈਚ ਰੋਕ ਕੇ ਇਹ ਈਵੈਂਟ ਕਰਵਾ ਕੇ ਫਿਰ ਨਾਲ ਦੀ ਨਾਲ ਮੈਚ ਸ਼ੁਰੂ ਕਰਾ ਦਿੱਤਾ ਜਾਊਗਾ। ਲਾ ਇਸ ਵੇਲੇ ਪਈ ਹੋਈ ਕਬੱਡੀ ਮੇਰੇ ਵੀਰੇ ਇਸ ਨੌਜਵਾਨ ਗਬਰੂ ਦੀ, ਔਰ ਸਾਹਮਣੇ ਵੇਖਦਾ ਵੀ ਪੂਰੀ ਟਰਾਈ ਕਰਦਾ ਖੇਡ ਮੈਦਾਨ ਦੇ ਵਿੱਚ, ਡੋਲੀ ਭਾਈਵਾਲ ਯਾਰਾ ਵੱਖਰਾ ਖੇਡ ਕਬੱਡੀ ਦਾ ਭਰੀਆਂ ਹੋਈਆਂ ਮੇਰੇ ਵੀਰੋ ਗਿਆ ਪੈ ਜ਼ੋਰ ਦੋਨੋਂ ਦਾ। ਸਾਊਂਡ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ ਵੀ ਇਹਦੀ ਬੈਂਟਰੀ ਜਿਹੜੀ ਚੇਂਜ ਕਰ ਦਿੱਤੀ ਜਾਵੇ, ਬਹੁਤ ਜੱਫਾ ਲਾ ਕੇ ਨੌਜਵਾਨ ਪੁਆਇੰਟ ਆਪਣੀ ਟੀਮ ਲਈ ਜੋੜਦਾ। ਮੈਚ ਸਮਾਪਤ ਹੈ, ਹਾਂਜੀ ਭੁਪਿੰਦਰ ਸਿੰਘ ਜੀ ਈਵੈਂਟ ਆਪਣਾ ਸ਼ੁਰੂ ਕਰਾਓ, ਭੁਪਿੰਦਰ ਸਿੰਘ ਮਿੱਠੂ ਆਪਦਾ ਈਵੈਂਟ ਸ਼ੁਰੂ ਕਰਾਓ। ਜੋ ਮੈਚ ਦਾ ਫੈਸਲਾ ਹੈ ਖਤਮ ਕਰਨ ਉਹ ਪ੍ਰਬੰਧਕੀ ਕਮੇਟੀ ਕਰੇਗੀ, ਕਿਉਂਕਿ ਇਤਰਾਜ਼ ਲੱਗਿਆ ਹੋਇਆ, ਇਹਦਾ ਫੈਸਲਾ ਪ੍ਰਬੰਧਕੀ ਕਮੇਟੀ ਕਰੇਗੀ। ਹਾਂ ਵੀ ਆ ਜਿਹੜੀ ਘੱਲਾਂ ਦੀ ਟੀਮ ਮੈਚ ਖੇਡ ਕੇ ਗਈ ਹੈ ਇਹ ਸਟੇਜ 'ਤੇ ਆਪਣਾ ਨਾਮ ਲੈ ਜਾਣ, ਘੱਲਾਂ ਵਾਲੇ ਖਿਡਾਰੀ ਸਟੇਜ ਤੋਂ ਆਪਣਾ ਨਾਮ ਲੈ ਜਾਣ। ਬਲਦੇਵ ਸਿੰਘ ਸਾਬਕਾ ਕਬੱਡੀ ਖਿਡਾਰੀ ਵੱਲੋਂ ਘੱਲਾਂ ਦੀ ਸਮੁੱਚੀ ਟੀਮ ਨੂੰ 200 ਰੁਪਏ, ਧੰਨਵਾਦ ਜੀ ਬਲਦੇਵ ਸਿੰਘ ਜੀ। ਹਾਂਜੀ ਦਰਸ਼ਕ ਵੀਰ ਧਿਆਨ ਦੇਣ, ਇੱਧਰ ਵੇਟ ਲਿਫਟਿੰਗ ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਆ ਸਾਰੇ ਜਾਣੇ, ਇੱਧਰ ਸਟੇਜ ਦੇ ਸਾਹਮਣੇ ਬੜਾ ਸੋਹਣਾ ਮੁਕਾਬਲਾ ਚੱਲ ਰਿਹਾ ਸਟਾਈਲ ਦੇ ਨਾਲ, ਬੈਂਚ ਪ੍ਰੈਸ ਵੀ ਲੱਗੇਗੀ ਅਤੇ ਆਪਣੇ ਪਿੰਡ ਦੇ ਪਲੇਅਰ ਕੁਛ 12ਵੇਂ ਪਲੇਅਰ ਵੇਟ ਲਿਫਟਿੰਗ ਦੇ ਮੁਕਾਬਲੇ ਕਰ ਰਹੇ ਆ। ਦਰਸ਼ਕ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਧਰ ਵੀ ਆਪਣਾ ਧਿਆਨ ਦੇਣ। ਆ ਨੈੱਟ ਵਾਲੇ ਵੀਰ ਆ ਈਵੈਂਟ ਨੂੰ ਕਵਰ ਕਰੋ ਜੀ, ਨੈੱਟ ਵਾਲੇ ਵੀਰ ਨੂੰ ਬੇਨਤੀ ਕਿਆ ਜੋ ਈਵੈਂਟ ਚੱਲ ਰਿਹਾ ਹੈ ਬੈਂਚ ਪ੍ਰੈਸ ਦਾ ਇਹਨੂੰ ਕਵਰ ਕਰੋ ਜੀ। ਵੇਟ ਲਿਫਟਿੰਗ ਦੇ ਦਾਲੇ ਦਾਇਰਾ ਥੋੜ੍ਹਾ ਜਿਹਾ ਖੁੱਲ੍ਹਾ ਕਰ ਦਿੱਤਾ ਜਾਵੇ ਤਾਂ ਕਿ ਸਾਰਿਆਂ ਨੂੰ ਦੇਖਣ ਦਾ ਮੌਕਾ ਮਿਲ ਸਕੇ। ਦੇਖੋ ਚੰਗੇ ਚੰਗੇ ਪਲੇਅਰਾਂ ਨੇ ਆਪਣੀ ਚੰਗੀ ਪ੍ਰੈਕਟਿਸ ਕੀਤੀ ਹੈ ਅਤੇ ਆਪਣੇ ਪਿੰਡ ਦੇ ਮੁੰਡੇ ਸੋਹਣੇ ਵੇਟ ਲਿਫਟਿੰਗ ਦੇ ਮੁਕਾਬਲੇ ਦੇ ਵਿੱਚ ਹਿੱਸਾ ਲੈ ਰਹੇ ਆ ਅਤੇ ਬਾਹਰਲੇ ਮੁੰਡੇ ਵੀ ਕਾਫੀ ਚੰਗੇ ਵੇਟ ਲਿਫਟਿੰਗ ਕਰ ਰਹੇ ਆ। ਦਰਸ਼ਕ ਵੀਰਾਂ ਨੂੰ ਬੇਨਤੀ ਹੈਗੀ ਆ ਵੀ ਆਪਣਾ ਦਾਇਰਾ ਖੁੱਲ੍ਹਾ ਕਰਦੇ ਹੋਏ ਸਾਰਿਆਂ ਨੂੰ ਦੇਖਣ ਦਾ ਮੌਕਾ ਦਿੱਤਾ ਜਾਵੇ। ਵੈਸੇ ਤਾਂ ਚੰਗਾ ਹੁੰਦਾ ਜੇ ਆਪਾਂ ਗਰਾਊਂਡ ਦੇ ਵਿਚਾਲੇ ਹੀ ਕਰ ਲੈਂਦੇ ਤਾਂ ਬਹੁਤਾ ਵਧੀਆ ਸੀ। ਸ਼ਾਬਾਸ਼, ਬਹੁਤ ਸੋਹਣੇ, ਬਹੁਤ ਸੋਹਣੇ, ਵੈਰੀ ਗੁੱਡ।
ਹਾਂਜੀ ਕਮੈਂਟਰੀ ਵਾਲੇ ਨੂੰ ਆਪਣੇ ਕੋਲੇ ਸੱਦ ਲਓ, ਨਾਲ ਦੀ ਨਾਲ ਦੱਸੀ ਚੱਲੋ ਵੀ ਕਿੰਨੇ ਵੇਟ ਪਾਏ ਆ, ਇੱਥੋਂ ਪਤਾ ਨਹੀਂ ਲੱਗਦਾ ਗਾ। ਭੁਪਿੰਦਰ ਸਿੰਘ ਅਮਰੀਕ ਖੋਸੇ ਕੋਟਲੇ ਵਾਲਾ ਵੀਰ ਗਰਾਊਂਡ ਸੰਪਰਕ ਕਰੇ। ਹਾਂਜੀ ਆ ਵੇਟ ਲਿਫਟ ਦੇ ਮੁਕਾਬਲੇ ਬਹੁਤ ਵਧੀਆ ਜ਼ੋਰ ਸ਼ੋਰ ਨਾਲ ਇੱਥੇ ਚੱਲ ਰਹੇ ਆ। ਅਮਰੀਕ ਖੋਸੇ ਕੋਟਲੇ ਵਾਲਾ ਗਰਾਊਂਡ ਦੇ ਵਿੱਚ ਪੁੱਜਾ ਵੀ ਅਮਰੀਕ ਗੋਰਾ ਕੈਨੇਡਾ ਵੱਲੋਂ ਬੈਂਚ ਪ੍ਰੈਸ ਮੁਕਾਬਲਿਆਂ ਵਿੱਚ ਜੋ ਵੀ ਜਿੱਤੇਗਾ ਉਸ ਨੂੰ 500 ਰੁਪਏ ਇਨਾਮ ਦਿੱਤਾ ਜਾਵੇਗਾ। ਅਸੀਂ ਗੋਰਾ ਕੈਨੇਡਾ ਦਾ ਬਹੁਤ ਧੰਨਵਾਦ ਕਰਦੇ ਹਾਂ। ਬਈ ਭੁਪਿੰਦਰ ਸਿੰਘ ਇੱਥੇ ਆਪਣੇ ਕੋਲ ਨਾ ਕਮੈਂਟਰੀ ਵਾਲਾ ਸੱਦ ਲਓ ਅਤੇ ਉਹ ਨਾਲ ਦੀ ਨਾਲ ਦੱਸੀ ਜਾਵੇ ਹੁਣ ਕਿੰਨੇ ਵੇਟ ਪਾਏ ਹੈ, ਇੱਥੋਂ ਪਤਾ ਨਹੀਂ ਲੱਗਦਾ, ਤਾਂ ਕਿ ਮੁਕਾਬਲੇ ਦਾ ਪਤਾ ਲੱਗੇ ਵੀ ਹੁਣ ਇੰਨੇ ਵੇਟ ਦਾ ਮੁਕਾਬਲਾ ਹੋ ਰਿਹਾ ਹੁਣ ਇੰਨੇ ਵੇਟ ਦਾ। ਕਮੈਂਟਰੀ ਵਾਲੇ ਸੱਜਣ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੇਟ ਲਿਫਟਿੰਗ ਦੇ ਮੁਕਾਬਲੇ ਹੋ ਰਹੇ ਆ ਉਹ ਇੱਥੇ ਪਹੁੰਚ ਜਾਵੇ, ਨਾਲੇ ਸਾਨੂੰ ਦੱਸਿਆ ਜਾਵੇ ਆ ਹੁਣੇ ਹੁਣੇ ਮੈਚ ਜਿਹੜਾ ਕਲਕਲਾਂ ਅਤੇ ਡੋਲੀ ਭਾਈ ਦਾ ਹੋਇਆ ਇਹਨਾਂ 'ਚੋਂ ਕਿਹੜੀ ਟੀਮ ਦੇ ਕਿੰਨੇ ਕਿੰਨੇ ਪੁਆਇੰਟ ਹੈਗੇ ਆ। ਬਈ ਇਹ ਕਮੈਂਟਰੀ ਕਰਨ ਵਾਲੇ ਸੱਜਣ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੇਟ ਲਿਫਟਿੰਗ ਦੇ ਮੁਕਾਬਲੇ ਜਿੱਥੇ ਹੋ ਰਹੇ ਆ ਬੜਾ ਤਖਲਾ ਮੁਕਾਬਲਾ ਹੈ, ਕਿਰਪਾ ਕਰਕੇ ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚ ਜਾਵੇ ਤਾਂ ਕਿ ਨਾਲ ਦੀ ਨਾਲ ਦਰਸ਼ਕ ਵੀਰਾਂ ਨੂੰ ਦੱਸਿਆ ਜਾਵੇ ਵੀ ਹੁਣ ਇੰਨੇ ਵੇਟ ਦਾ ਜਿਹੜਾ ਹੈਗਾ ਮੁਕਾਬਲਾ ਚੱਲ ਰਿਹਾ, ਫਿਰ ਇੰਨੇ ਵੇਟ ਦਾ ਮੁਕਾਬਲਾ ਚੱਲ ਰਿਹਾ, ਅਪਰ ਸਟੇਜ 'ਤੇ ਪਤਾ ਨਹੀਂ ਲੱਗਦਾ। ਸ਼ਾਬਾਸ਼ ਬਹੁਤ ਵਧੀਆ ਬਈ ਬਹੁਤ ਵਧੀਆ ਸ਼ਾਬਾਸ਼। ਵੇਟ ਲਿਫਟਿੰਗ ਦਾ ਮੁਕਾਬਲਾ ਬਹੁਤ ਜ਼ਬਰਦਸਤ ਹੋ ਰਿਹਾ ਹੈ, ਸਾਰੇ ਦਰਸ਼ਕਾਂ ਨੂੰ ਵੀ ਬਹੁਤ ਇੰਟਰਸਟ ਹੈ ਇਹਦੇ ਵਿੱਚ ਅਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਦਾਇਰਾ ਥੋੜ੍ਹਾ ਜਿਹਾ ਖੁੱਲ੍ਹਾ ਕਰ ਲਿਆ ਜਾਵੇ ਤਾਂ ਚੰਗੀ ਗੱਲ ਹੈ, ਦੂਰ ਤੱਕ ਸਾਰੇ ਸੱਜਣਾਂ ਨੂੰ ਦਿਸੂਗਾ। ਕਮੈਂਟਰੀ ਵਾਲਾ ਸੱਜਣ ਕਿੱਥੇ ਆ ਉਹ ਕਿਰਪਾ ਕਰਕੇ ਭੁਪਿੰਦਰ ਸਿੰਘ ਮਿੱਠੂ ਦੇ ਕੋਲ ਪਹੁੰਚ ਜਾਵੇ, ਨਾਲ ਦੀ ਨਾਲ ਪਲੇਅਰਾਂ ਦੇ ਨਾਂ ਦੱਸੇ ਜਾਂਦੇ ਆ ਨਾਲੇ ਵੇਟ ਦੱਸਿਆ ਜਾਂਦਾ ਵੀ ਉਹ ਕਿੰਨੇ ਵੇਟ ਦਾ ਬਾਲਾ ਕੱਢ ਰਹੇ ਆ। ਸ਼ਾਬਾਸ਼ ਬਹੁਤ ਅੱਛੇ ਸ਼ਾਬਾਸ਼। ਮਾਸਟਰ ਜਸਵਿੰਦਰ ਸਿੰਘ ਸਾਹੋ ਕੇ ਉਹਨਾਂ ਵੱਲੋਂ ਟੂਰਨਾਮੈਂਟ ਕਮੇਟੀ ਨੂੰ 1100 ਰੁਪਏ ਦੀ ਸਹਾਇਤਾ ਭੇਜੀ ਗਈ ਹੈ, ਧੰਨਵਾਦ ਜੀ ਮਾਸਟਰ ਜਸਵਿੰਦਰ ਸਿੰਘ ਸਾਹੋ ਕੇ।
ਹਾਂ ਜੀ, ਇਸ ਤੋਂ ਅਗਲਾ ਮੈਚ ਬਾਉਟੇ ਤੇ ਲੋਪੋ ਤੇ ਘਲਕਲਾਂ ਦੀ ਟੀਮ ਜਿਹੜੀ ਖੇਡ ਕੇ ਗਈ ਉਹ ਆਪਦਾ ਇਨਾਮ ਲੈ ਜਾਣ। ਇਸ ਤੋਂ ਅਗਲਾ ਮੈਚ ਬਾਉਟੇ ਤੇ ਲੋਪੋ। ਵੇਟ ਲਿਫਟਿੰਗ ਦੇ ਮੁਕਾਬਲੇ ਬਹੁਤ ਵਧੀਆ ਚੱਲ ਰਹੇ ਹੈ ਅਤੇ ਉਹ ਜਿਸ ਤਰ੍ਹਾਂ ਵੀ ਉਹ ਉਹਨਾਂ ਦੇ ਕੋਚ ਸਾਹਿਬਾਨ ਕਰਵਾ ਰਹੇ ਹੈ, ਮਿਹਰਬਾਨੀ ਕਰਕੇ ਉਹਨਾਂ ਦਾ ਸਾਥ ਦਿੱਤਾ ਜਾਵੇ। ਹਾਂ ਸ਼ਾਬਾਸ਼, ਮੇਰਾ ਖਿਆਲ ਮੁਕਾਬਲਾ ਆਪਣੇ ਪਿੰਡ ਦੇ ਮੁੰਡਿਆਂ ਦੇ ਵਿੱਚ ਹੀ ਹੈ। ਬਹੁਤ ਵਧੀਆ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ ਬਾਈ। ਥੋੜ੍ਹਾ ਜਿਹਾ ਦਾਇਰਾ ਖੁੱਲ੍ਹਾ ਕਰ ਲਓ, ਕਿਸੇ ਦੇ ਸੱਟ ਨਾ ਲੱਗ ਜਾਵੇ, ਪਾਸਿਆਂ ਤੋਂ ਨਾ ਥੋੜ੍ਹੇ ਜਿਹੇ ਪਿਛਾਂ ਹਟ ਜਾਓ, ਜ਼ਿਆਦਾ ਨੇੜੇ ਹੋਏ ਖੜ੍ਹੇ ਹੈ। ਲਛਮਣ ਸਿੰਘ ਕਬੱਡੀ ਪਲੇਅਰ ਦਾ ਲੜਕਾ ਜਿੱਥੇ ਵੀ ਕਿਤੇ ਹੋਵੇ ਉਹ ਸਟੇਜ ਦੇ ਉੱਤੇ ਪਹੁੰਚ ਜਾਵੇ, ਉਹਨਾਂ ਦੇ ਡੈਡੀ ਉਹਨਾਂ ਨੂੰ ਬੁਲਾ ਰਹੇ ਹੈ। ਹੈਲੋ, ਲਛਮਣ ਸਿੰਘ ਦਾ ਲੜਕਾ। ਆਹ ਵਲੰਟੀਅਰ ਸੱਜਣ ਸਾਰਿਆਂ ਨੂੰ ਥੋੜ੍ਹਾ ਜਿਹਾ ਪਿੱਛੇ ਕਰਨ ਦੀ ਕੋਸ਼ਿਸ਼ ਕਰਨ, ਕਿਸੇ ਦੇ ਵੇਟ ਨਿਕਲ ਕੇ ਕੋਈ ਸੱਟ ਨਾ ਲੱਗ ਜਾਵੇ। ਬਈ ਆਪਣੇ ਜਿਹੜੇ ਸਿਕਿਉਰਿਟੀ ਵਾਲੇ ਹੈਗੇ ਸੱਜਣ ਉਹ ਮਿਹਰਬਾਨੀ ਕਰਕੇ ਇੱਥੇ ਪਹੁੰਚ ਜਾਣ, ਅਤੇ ਵੇਟ ਲਿਫਟਿੰਗ ਦੇ ਦਾਲੇ ਕਾਫੀ ਇਕੱਠ ਹੈਗਾ ਅਤੇ ਉਹਨੂੰ ਥੋੜ੍ਹਾ ਜਿਹਾ ਆਪਣੇ ਦਰਸ਼ਕ ਵੀਰਾਂ ਨੂੰ ਪਿਛਾਹ ਕਰਨ ਦੀ ਕੋਸ਼ਿਸ਼ ਕਰਨ, ਉਹ ਵਲੰਟੀਅਰਾਂ ਦਾ ਸਾਥ ਦੇਣ। ਸਿਕਿਉਰਿਟੀ ਵਾਲੇ ਜਿੱਥੇ ਵੀ ਕਿਤੇ ਹੈਗੇ ਆ ਉਹ ਇੱਥੇ ਵੇਟ ਲਿਫਟਿੰਗ ਮੁਕਾਬਲਾ ਸਟੇਜ ਦੇ ਸਾਹਮਣੇ ਹੋ ਰਿਹਾ, ਉਹ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨ। ਬਹੁਤ ਸੋਹਣਾ ਜ਼ਬਰਦਸਤ ਮੁਕਾਬਲਾ ਹੈ ਅਤੇ ਪਿੰਡ ਦੇ ਦਰਸ਼ਕ ਵੀਰਾਂ ਨੂੰ ਵੇਖਣ ਦਾ ਵੀ ਬਹੁਤ ਉਤਸ਼ਾਹ ਹੈ। ਮੈਂ ਵਾਰ ਵਾਰ ਬੇਨਤੀ ਕਰ ਚੁੱਕਿਆ ਕਿ ਕਮੈਂਟਰੀ ਵਾਲਾ ਕਿੱਥੇ ਹੈ ਯਾਰ, ਉਹ ਇੱਥੇ ਪਹੁੰਚ ਕੇ ਦੱਸਿਆ ਜਾਵੇ ਕਿ ਕਿੰਨੇ ਕਿੰਨੇ ਵੇਟ ਦੇ ਮੁਕਾਬਲੇ, 90 ਕਿਲੋ ਵੇਟ ਹੈ ਜੀ, ਉਹਨਾਂ ਦੇ ਨਾਮ ਵੀ ਦੱਸੇ ਜਾਣ। ਆਪਣੇ ਦੋਵੇਂ ਪਿੰਡ ਘਲਕਲਾਂ ਦੇ ਆ ਜੀ ਐਥਲੀਟ, ਇਹ ਇੱਕ ਦਾ ਨਾਂ ਹੈਗਾ ਕਰਨਪ੍ਰੀਤ ਸਿੰਘ, ਕਰਨਪ੍ਰੀਤ ਸਿੰਘ ਤੇ ਗੁਰਪ੍ਰੀਤ ਸਿੰਘ ਜੀ ਦੋਨੋਂ 90-90 ਕਿਲੋ ਇਹ ਕਲੀਅਰ ਕਰ ਚੁੱਕੇ ਆ। ਇਸ ਵਕਤ 95 ਕਿਲੋ ਵੇਟ ਹੈ ਜੀ ਕਰਨਪ੍ਰੀਤ ਸਿੰਘ, ਇਸ ਵਕਤ ਲਾ ਰਿਹਾ ਜੀ। ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ, ਬਹੁਤ ਵਧੀਆ। ਇਹ 95 ਕਿਲੋ ਵੇਟ ਇਹਨਾਂ ਨੇ ਲਾਤਾ ਜੀ। ਇਹਦੇ ਨਾਲ ਹੀ ਬੈਂਚ ਪ੍ਰੈਸ ਦੇ ਮੁਕਾਬਲੇ ਸ਼ੁਰੂ ਕਰ ਦੇਣੇ ਜੀ ਇਹਨਾਂ ਨੇ। ਪਹਿਲਾਂ ਸ਼ੁਰੂ ਨਿਬੇੜੋ ਨਾ,
ਇਹਦੇ ਨਾਲ ਹੀ ਬੈਂਚ ਪ੍ਰੈਸ ਦੇ ਮੁਕਾਬਲੇ ਵੀ ਕਰਵਾਏ ਜਾਣਗੇ ਦੋ ਪਿੱਛੋਂ। ਅਤੇ ਸਿਕਿਉਰਿਟੀ ਗਾਰਡ ਥੋੜ੍ਹੇ ਜਿਹਾ ਨਾਲੇ ਗੇੜਾ ਕੱਢੋ, ਮਾੜਾ ਮਾੜਾ ਇਹਨਾਂ ਨੂੰ ਦਰਸ਼ਕਾਂ ਨੂੰ ਪਿੱਛੇ ਕਰ ਦਿਓ। ਆ ਇਸ ਪਾਸੇ ਸਾਈਡ ਦੇ ਉੱਤੋਂ ਥੋੜ੍ਹਾ ਥੋੜ੍ਹਾ ਪਿੱਛੇ ਕਰ ਦਿਓ। ਗੁਰਪ੍ਰੀਤ ਸਿੰਘ ਜੀ ਆਓ, ਇਹ 95 ਕਿਲੋ ਵੇਟ ਆ ਜੀ। ਗੁਰਪ੍ਰੀਤ ਸਿੰਘ ਲਾ ਰਿਹਾ, ਕੋਈ ਨੀ ਅਗਲੀ ਵਾਰ ਸਹੀ। ਬਈ ਇੱਥੋਂ ਨਾਲ ਦੀ ਨਾਲ ਆਪਣੀ ਵੇਟ ਲਿਫਟਿੰਗ ਦੀ ਜਿਹੜੀ ਕਮੈਂਟਰੀ ਆ ਤੁਸੀਂ ਕਰੀ ਚੱਲੋ, ਨਾਲ ਦੀ ਨਾਲ ਦੱਸੀ ਚੱਲੋ ਕਿੰਨੇ ਵੇਟ ਆ, ਕਿਹੜਾ ਮੁੰਡਾ ਚੱਕ ਰਿਹਾ, ਨਾਲ ਦੀ ਨਾਲ ਦੱਸੀ। ਇਹ ਕਰਨਪ੍ਰੀਤ ਨੇ ਜੀ 95 ਕਿਲੋ ਵੇਟ ਲਾ ਕੇ ਘੱਲ ਕਲਾਂ ਪਹਿਲੇ ਨੰਬਰ 'ਤੇ, ਗੁਰਪ੍ਰੀਤ ਸਿੰਘ 90 ਕਿਲੋ ਲਾ ਕੇ ਸੈਕਿੰਡ। ਕਿੰਨਾ ਕਿੰਨਾ ਵਜ਼ਨ ਚੱਕਿਆ ਵੀ ਦੱਸਿਆ ਜਾਵੇ। ਤੀਜੇ ਨੰਬਰ 'ਤੇ ਹਰਮਨਪ੍ਰਦੀਪ ਸਿੰਘ। ਹੁਣ ਬੈਂਚ ਪ੍ਰੈਸ ਦੇ ਮੁਕਾਬਲੇ ਕਰਵਾਏ ਜਾਣਗੇ ਜੀ। ਬਈ ਜਿਹੜੇ ਫਸਟ ਸੈਕਿੰਡ ਥਰਡ ਆਏ ਆ ਇਹਨਾਂ ਨੇ ਕਿੰਨੇ ਵੀ ਕਿੰਨੇ ਵੇਟ ਦਾ ਆਪਣਾ ਜਿਹੜਾ ਵੇਟ ਲਿਫਟਿੰਗ ਲਾਈ ਹੈ ਮਾੜਾ ਜਿਹਾ ਦੱਸ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ। ਜਿਹੜਾ ਜੀ ਫਸਟ ਆਇਆ ਕਰਨਪ੍ਰੀਤ ਸਿੰਘ ਘੱਲ ਕਲਾਂ, ਇਹਨਾਂ ਨੇ 95 ਕਿਲੋ, ਗੁਰਪ੍ਰੀਤ ਸਿੰਘ ਘੱਲ ਕਲਾਂ ਇਹਨਾਂ ਨੇ 90 ਕਿਲੋ, ਹਰਮਨਦੀਪ ਸਿੰਘ ਇਹ ਥਰਡ ਆਈ 70 ਕਿਲੋ। ਇਸ ਤੋਂ ਪਿੱਛੋਂ ਬੜਾ ਹੀ ਇੰਟਰਸਟਿੰਗ ਮੁਕਾਬਲਾ ਬੈਂਚ ਪ੍ਰੈਸ ਦਾ ਚੱਲ ਰਿਹਾ ਹੈ, ਉਹਦੇ ਵਿੱਚ ਵੀ ਆਪਣੇ ਪਲੇਅਰ ਪਾਰਟੀਸਪੇਟ ਕਰ ਰਹੇ ਆ, ਇਹਨੂੰ ਵੀ ਦਰਸ਼ਕ ਵੀਰ ਧਿਆਨ ਨਾਲ ਆਪਣੇ ਇੰਟਰਸਟ ਦੇ ਨਾਲ ਦੇਖਣ। ਬੈਂਚ ਪ੍ਰੈਸ ਦਾ ਜਿਹਨੇ ਵੀ ਪਾਰਟੀਸਪੇਟ ਕਰਨਾ ਸਾਡੇ ਕੋਲ ਨਾਂ ਲਿਖਵਾ ਦਿਓ ਜੀ। ਜਿਹੜੇ ਜਿਹੜੇ ਮੁੰਡਿਆਂ ਨੇ ਪਾਰਟੀਸਪੇਟ ਕਰਨਾ ਬੈਂਚ ਪ੍ਰੈਸ ਦਾ ਪਹਿਲਾਂ ਨਾਂ ਲਿਖਵਾ ਦਿਓ ਜੀ ਇੱਧਰ। ਬਈ ਇੱਧਰੋਂ ਇਸ ਪਾਸੇ ਸੂਰਜ ਸਾਹਮਣਾ ਹੋ ਜਾਂਦਾ, ਇਸ ਗੱਲ ਦਾ ਥੋੜ੍ਹਾ ਜਿਹਾ ਖਿਆਲ ਰੱਖਿਓ। ਬਈ ਇੱਧਰ ਰੈਫਰੀ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਦਾ ਕਬੱਡੀ ਦਾ ਮੈਚ ਆ ਉਹ ਵੀ ਸ਼ੁਰੂ ਕਰਵਾਇਆ ਜਾ ਸਕੇ, ਕਿਉਂਕਿ ਆਪਾਂ ਮੈਚ ਕਾਫੀ ਹੈ ਅਤੇ ਉਹ ਫਿਰ ਲੇਟ ਹੋ ਜਾਣਗੇ, ਇਸ ਕਰਕੇ ਇਹਨਾਂ ਦਾ ਮੈਚ ਰੈਫਰੀ ਸਾਹਿਬਾਨ ਨੋਟ ਕਰਨ ਅਤੇ ਇਹਨਾਂ ਦਾ ਟਾਈਮ। ਰੈਫਰੀ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਕੇ ਕਬੱਡੀ ਦਾ ਮੈਚ ਸ਼ੁਰੂ ਕਰਵਾਇਆ ਜਾਵੇ।
ਆ ਜਿਹੜਾ ਕਬੱਡੀ ਦਾ ਮੈਚ ਬਈ ਬੇਨਤੀ ਕੀਤੀ ਜਾਂਦੀ ਹੈ ਕਿ ਸਟੇਜ ਦੇ ਉੱਤੇ ਥੋੜਾ ਜਿਹਾ ਰੌਲਾ ਘੱਟ ਪਾਓ, ਆਪਾਂ ਨੂੰ ਕੰਮ ਕਰਨ ਦੇ ਵਿੱਚ ਦਿੱਕਤ ਪੇਸ਼ ਆਉਂਦੀ ਹੈ। ਸਟੇਜ ਦੇ ਉੱਤੇ ਜੇ ਕੋਈ ਗੱਲਬਾਤ ਕਰਨੀ ਹੈ ਤਾਂ ਸਾਈਡ ਤੇ ਬੈਠ ਕੇ ਕੋਈ ਗੱਲ ਕਰ ਲਓ। ਕਬੱਡੀ ਦਾ ਰੌਲਾ ਆਪਾਂ ਬਹੁਤ ਪਾਇਆ, ਕਬੱਡੀ ਦਾ ਟੂਰਨਾਮੈਂਟ ਤਾਂ ਕਿ ਜਿਹੜਾ ਇੱਥੋਂ ਦਾ ਥੋੜਾ ਜਿਹਾ ਰੌਲਾ ਰੱਪਾ ਜ਼ਿਆਦਾ ਹੋ ਰਿਹਾ ਆਪਣੇ ਆਪ ਕੰਟਰੋਲ ਹੋ ਜੂਗਾ। ਹਾਂਜੀ, ਆਪਣਾ ਮੈਚ ਸ਼ੁਰੂ ਹੋ ਚੁੱਕਿਆ ਹੈ ਅਤੇ ਉੱਧਰ ਕਮੈਂਟਰੀ ਵਾਲਾ ਆਪਣੀ ਡਿਊਟੀ ਸੰਭਾਲੇ ਅਤੇ ਦੱਸੇ ਕਿਹੜੀ ਟੀਮ ਦਾ ਪਲੇਅਰ ਕਬੱਡੀ ਪਾ ਰਿਹਾ। ਹੈਲੋ, ਜਿਨ੍ਹਾਂ ਨੇ ਵੀ ਬੈਂਚ ਪ੍ਰੈਸ ਵਿੱਚ ਪਾਰਟੀਸਪੇਟ ਲਈ ਹਿੱਸਾ ਲੈਣਾ ਉਹ ਸਾਡੇ ਕੋਲ ਇੱਥੇ ਆਪਣੇ ਨਾਮ ਲਿਖਵਾ ਦੇਣ। ਅੰਡਰ 90 ਕਿਲੋ ਵੇਟ ਦੇ ਵਿੱਚ ਪਹਿਲਾਂ ਕੈਟਾਗਰੀ ਹੋਊਗੀ, ਜਿਹਦਾ ਵੀ ਵਜ਼ਨ 90 ਕਿਲੋ ਤੋਂ ਥੱਲੇ ਥੱਲੇ ਆ ਉਹ ਆਪਣੇ ਨਾਮ ਇੱਥੇ ਬਾਈ ਭੁਪਿੰਦਰ ਕੋਲ ਲਿਖਵਾ ਦਿਓ, ਉਹਨਾਂ ਦਾ ਵੇਟ ਕਰਕੇ ਉਦੋਂ ਬਾਅਦ ਦੇ ਵਿੱਚ ਅਸੀਂ ਪਾਰਟੀਸਪੇਟ ਕਰਵਾਵਾਂਗੇ ਜੀ। ਸੈਕਿੰਡ ਜਿਹੜੀ ਬੈਂਚ ਪ੍ਰੈਸ ਆ ਉਹ 90 ਕਿਲੋ ਤੋਂ ਆਲ ਓਪਨ ਆ, ਫ੍ਰੀ ਜਿੰਨਾ ਵੀ ਵੇਟ ਉਹ ਲਾ ਸਕਦਾ, ਜਿੰਨਾ ਉਹਦਾ ਆਪਦਾ ਵੇਟ ਹੈਗਾ ਸਾਡੇ ਕੋਲ ਉਹ ਆਪਣਾ ਨਾਮ ਦਰਜ ਕਰਵਾ ਦੇਵੇ। ਅਸੀਂ ਬੈਂਚ ਪ੍ਰੈਸ ਲਾਉਣ ਵਾਲਿਆਂ ਨੂੰ ਦੁਬਾਰਾ ਅਨਾਊਂਸ ਕਰਦੇ ਹਾਂ ਵੀ ਜਿਹੜੇ ਵੀ ਸੱਜਣ ਨੇ ਬੈਂਚ ਪ੍ਰੈਸ ਲਗਾਉਣੀ ਆ ਆਪਣਾ ਨਾਮ ਲਿਖਵਾ ਦੇ।
ਹਾਂਜੀ ਕਮੈਂਟਰੀ ਵਾਲਾ ਮੈਚ ਦਾ ਆਪਣਾ ਸਾਰਾ ਕੁਛ ਅਨਾਊਂਸ ਕਰੇ, ਦੱਸੇ ਇਹ ਕਿੱਥੋਂ ਕਿੱਥੋਂ ਦੀਆਂ ਟੀਮਾਂ ਕਿਸ ਤਰ੍ਹਾਂ ਕਿਵੇਂ ਖੇਡ ਰਹੀਆਂ ਤੇ ਅੱਛਾ ਵੇਟ ਲਿਫਟਿੰਗ ਵਾਲੇ ਤੇ ਤੁਹਾਨੂੰ ਮਾਈਕ ਨਹੀਂ ਚਾਹੀਦਾ ਤਾਂ ਉਹ ਕਮੈਂਟਰੀ ਵਾਲੇ ਸੱਜਣ ਨੂੰ ਦੇ ਦਿਓ। ਹੈਲੋ, ਹਾਂ ਇਹ ਮੈਚ ਮੇਰਾ ਖਿਆਲ ਹੈ ਡਗਰੂ ਅਤੇ ਬਾਂਦਰ, ਡਗਰੂ ਅਤੇ ਬਾਂਦਰ ਇਹਨਾਂ ਟੀਮਾਂ ਦੇ ਵਿਚਕਾਰ ਮੈਚ ਚੱਲ ਰਿਹਾ ਹੈ। ਡਗਰੂ ਸਟੇਜ ਦੇ ਕਿਹੜੇ ਪਾਸੇ ਦੱਸਿਆ ਜਾਵੇ? ਡਗਰੂ ਇੱਧਰ, ਡਗਰੂ ਸੂਏ ਵਾਲੇ ਪਾਸੇ ਆ ਅਤੇ ਬਾਂਦਰ ਦੀ ਟੀਮ ਜਿਹੜੀ ਹੈਗੀ ਹੈ ਉਹ ਇੱਧਰ ਘੱਲ ਕਲਾਂ ਵਾਲੇ ਪਾਸੇ ਆ, ਆਪਣੇ ਪਿੰਡ ਵਾਲੇ ਪਾਸੇ ਆ। ਹਾਂ ਡਗਰੂ ਅਤੇ ਬਾਂਦਰ ਇਹਨਾਂ ਟੀਮਾਂ ਦੇ ਵਿਚਕਾਰ ਮੈਚ ਹੋ ਰਿਹਾ ਹੈ। ਹਾਂਜੀ ਵੇਟ ਲਿਫਟਿੰਗ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆ ਇੱਥੇ ਕਿਹੜੇ ਸੱਜਣ ਕੋਲ ਮਾਈਕ ਸੀਗਾ ਉਹ ਕਮੈਂਟਰੀ ਵਾਲੇ ਮੁੰਡੇ ਨੂੰ ਦੇ ਦੇਵੇ ਜਾ ਕੇ। ਹਾਂ ਮਾਈਕ ਦੇ ਕੇ ਆਓ ਉੱਥੇ ਗਰਾਊਂਡ ਦੇ ਵਿੱਚ ਜਲਦੀ। ਸ਼ਾਬਾਸ਼, ਬਹੁਤ ਵਧੀਆ। ਹਾਂ ਠੀਕ ਹੈ, ਸ਼ਾਬਾਸ਼, ਪੁਆਇੰਟ ਡਗਰੂ ਦੇ ਹੱਕ ਦੇ ਵਿੱਚ ਆ। ਦੋ ਲਓ ਸਾਹਮਣੇ ਦੇਖਦੇ ਵੀ ਨੌਜਵਾਨ ਅਰਸ਼ਦੀਪ ਸਿੰਘ ਭਲੂਰ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ ਬਾਂਦਰ ਡੋਡ ਦੀ ਤਰਫੋਂ, ਨਾਲ ਹੀ ਬੇਨਤੀ ਹੈ ਲਾਡੀ ਸਾਊਂਡ ਮੇਰੇ ਵੀਰ ਜੁਮੇ ਸਾਂਭਿਓ ਥੋੜਾ ਜਿਹਾ, ਲਾਡੀ ਵੀਰ ਨੂੰ ਬੇਨਤੀ ਹੈ ਵੀ ਬਕਸ ਜਿਹੜੇ ਖੋਲ ਦਿੱਤੇ ਜਾਣ ਕਿਰਪਾ ਕਰਕੇ, ਲਾਡੀ ਨੂੰ ਬੇਨਤੀ ਹੈ ਵੀ ਸਾਡਾ ਵੀਰ ਜ਼ਿੰਮੇਵਾਰੀਆਂ ਨੂੰ ਸਾਂਭਣ। ਲਾਡੀ ਸਾਊਂਡ ਸਰਵਿਸ ਉਹ ਸਾਹਮਣੇ ਅਰਸ਼ਦੀਪ ਸਿੰਘ ਕਹਿੰਦੇ ਵੀ ਭਲੂਰ ਦੀ ਧਰਤੀ ਦਾ ਬਹੁਤ ਸੋਹਣੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਅਗਲੀ ਕਬੱਡੀ ਪਾਉਣ ਦੇ ਲਈ। ਰਿਸ਼ਪਾਲ ਸਿੰਘ ਕਹਿੰਦੇ ਵੀ ਨਾਮ ਹੈ ਭੈਣੀ ਪਿੰਡ, ਜਦੋਂ ਆਪਾਂ ਪੱਟੀ ਤੋਂ ਕਹਿੰਦੇ ਖੇਮ ਕਰਨ ਨੂੰ ਜਾਂਦੇ ਹਾਂ ਤੇ ਰਸਤੇ ਦੇ ਇੱਕ ਪਿੰਡ ਕਰਿਆਲਾ, ਕਰਿਆਲੇ ਦੇ ਲਾਗੇ ਭੈਣੀ ਰਿਸ਼ਪਾਲ ਆਈ ਹੋਈ ਖੇਡ ਮੈਦਾਨ। ਹੈਲੋ ਬਾਈ, ਲਾਡੀ ਨੂੰ ਬੇਨਤੀ ਆ ਭਰਾ ਮੇਰਾ ਇਹਨੂੰ ਸੈੱਟ ਕਰ ਲੈ ਲਾਡੀ। ਹੈਲੋ ਹੈਲੋ ਹੈਲੋ, ਲਓ ਸਾਹਮਣੇ ਦੇਖਦੇ ਵੀ ਧੰਨਾ ਸ਼ਹੀਦੀ ਧੰਨਾ, ਨੌਜਵਾਨ ਕਹਿੰਦੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਕਹਿੰਦੇ ਵੀ ਚਾਰ ਜਾਫੀ ਹੈ, ਇੱਕ ਪਾਸੇ ਰਾਜੂ ਹੈ, ਨਾਲ ਕਹਿੰਦੇ ਵੀ ਅਮਨ ਹੈ, ਆ ਕਹਿੰਦੇ ਵੀ ਮੱਝ ਦਾ ਮੁਜੈਲ ਹੈ ਉਹ ਤਾਂ। ਹੈਲੋ, ਲਓ ਸਾਹਮਣੇ ਦੇਖਾਂਗੇ ਵੀ ਨੌਜਵਾਨ, ਨਾਲ ਹੀ ਬੇਨਤੀ ਹੈ ਵੀ ਜਿਹੜਾ ਉੱਪਰਲਾ ਮਾਈਕ ਉਹਨਾਂ ਚਿਰ ਬੰਦ ਕਰ ਲਿਆ ਕਰੋ, ਜਦੋਂ ਗੱਲ ਕਰਨੀ ਹੈ ਔਨ ਕਰ ਲਓ, ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ। ਹਰਬੰਸ ਸਿੰਘ ਜੀ ਬੇਨਤੀ ਹੈ, ਲਓ ਸਾਹਮਣੇ ਦੇਖਾਂਗੇ ਵੀ ਨੌਜਵਾਨ ਰਿਸ਼ਪਾਲ ਸਿੰਘ ਕਹਿੰਦੇ ਵੀ ਕਬੱਡੀ ਪਾ ਰਿਹਾ ਜ਼ਿਲ੍ਹਾ ਤਰਨ ਤਾਰਨ ਹੈ, ਕਹਿੰਦੇ ਵੀ ਇਸ ਨੌਜਵਾਨ ਦਾ ਤਹਿਸੀਲ ਪੱਟੀ ਹੈ। ਦੂਜੇ ਪਾਸੇ ਕਹਿੰਦੇ ਵੀ ਸੋਨਾ ਬਾਂਦਰ ਡੋਡ ਵਾਲਾ ਨੌਜਵਾਨ ਲਾਹ ਤਕੜਾ ਜੱਫਾ ਬੱਲੇ ਬੱਲੇ ਕਰਵਾਉਂਦਾ ਆਪਣੀ ਟੀਮ ਦੇ ਲਈ, ਔਰ ਪੁਆਇੰਟ ਜਿਹੜਾ ਬਾਂਦਰ ਡੋਡ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਖੇਡ ਮੈਦਾਨ ਦੇ ਵਿੱਚ। ਨਾਲ ਅਗਲੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਪੁੱਜ ਜਾਣ ਕਿਰਪਾ ਕਰਕੇ, ਅਗਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਅਗਲੀਆਂ ਟੀਮਾਂ ਜਲਦੀ ਖੇਡ ਦੇ ਮੈਦਾਨ ਵਿੱਚ ਪੁੱਜਣ, ਇਹ ਮੇਰੀ ਬੇਨਤੀ ਹੈ। ਸਾਹਮਣੇ ਕਹਿੰਦੇ ਵੀ ਨੌਜਵਾਨ ਅਰਸ਼ ਭਲੂਰ ਵਾਲਾ ਕਬੱਡੀ ਪਾ ਰਿਹਾ, ਦੋ ਸਕੇ ਭਰਾ ਕਬੱਡੀ ਖੇਡਦੇ ਹੈ, ਵੱਡਾ ਭਰਾ ਕਹਿੰਦੇ ਵੀ ਲਗਾਤਾਰ 3 ਸਾਲ ਕੈਨੇਡਾ ਖੇਡੇ ਹੈ, ਕੀਪੇ ਨੂੰ ਦੁਨੀਆ ਜਾਣਦੀ ਹੈ। ਲਓ ਸਾਹਮਣੇ ਨੌਜਵਾਨ ਅਰਸ਼ ਕਬੱਡੀ ਪਾ ਰਿਹਾ, ਆਹ ਕਹਿੰਦੇ ਵੀ ਰਾਣੀ ਵਾਲਾ ਪਿੰਡ ਦਾ ਗੁਰਸੇਵਕ ਸਿੰਘ ਤੋਤਾ ਜੀ ਨੇ ਕੋਸ਼ਿਸ਼ ਕੀਤੀ ਹੈ, ਰਾਣੀ ਵਾਲਾ ਪਿੰਡ ਕਹਿੰਦੇ ਵੀ ਤਰਨ ਤਰਨ ਦੇ ਲਾਗੇ ਹੈ, ਚੋਲਾ ਸਾਹਿਬ ਦੇ ਲਾਗੇ ਹੈ, ਖੰਡੂਰ ਸਾਹਿਬ ਦੇ ਲਾਗੇ ਹੈ, ਲਓ ਸਾਹਿਬ ਦਾ ਨੌਜਵਾਨ ਜੀ ਨੇ ਕੋਸ਼ਿਸ਼ ਕੀਤੀ ਹੈ। ਹਾਂਜੀ ਵੀਰ ਜੀ, ਡਗਰੂ ਵਾਲਾ। ਹੈਲੋ, ਹਾਂਜੀ, ਅਗਲਾ ਮੈਚ ਬੌਡੇ ਤੇ ਲੋਪੋ, ਵੀਰ ਜੀ ਬੋਲਦੇ ਇੱਥੋਂ। ਬੌਡੇ ਤੇ ਲੋਪੋ
ਇਹ ਟੀਮਾਂ ਜਲਦੀ ਖੇਡਦੇ ਮੈਦਾਨ ਵਿੱਚ ਆ ਜਾਣ। ਬਾਉਡੇ ਤੇ ਲੋਪੋ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ ਵੀ ਇਹ ਟੀਮਾਂ ਜਲਦੀ ਖੇਡਦੇ ਮੈਦਾਨ ਵਿੱਚ ਪੁੱਜਣ। ਲਓ ਸਾਹਮਣੇ ਗੁਰਜੀਤ ਸਿੰਘ ਕਹਿੰਦੇ ਵੀ ਨੌਜਵਾਨ ਡਗਰੂ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਕਾਲੇ ਨੇ ਵੀ ਟੱਚ ਮਾਰਿਆ ਤੇ ਨਾਲ ਕਹਿੰਦੇ ਵੀ ਸੋਨੇ ਨੇ ਵੀ ਜਿਹੜੀ ਲੱਤ ਚੁੱਕੀ ਹੈ ਔਰ ਡਬਲ ਟੱਚ ਦਾ ਉਲਾਹਾ ਤੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜਦਾ ਹੋਇਆ, ਡਗਰੂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਕਹਿੰਦੇ ਵੀ ਡਗਰੂ ਵਾਲੇ ਸਰਪੰਚ ਸੁਖਜਿੰਦਰ ਸਿੰਘ ਨੇ ਪਹਿਲਾਂ ਨੁਕੜਾ ਘੋੜਾ ਜਿੱਤਿਆ ਸੀ ਚੰਦਾਂ ਦੀ ਧਰਤੀ ਤੋਂ ਤੇ ਐਤਕੀ ਦੇ ਬਾਰੇ ਕਹਿੰਦੇ ਸਰਪੰਚਾਂ ਦੀਆਂ ਦੌੜਾਂ ਹੋਈਆਂ ਤੇ ਟੈਲੀਵਿਜ਼ਨ ਜਿੱਤਿਆ ਤੇ ਮੋਟਰਸਾਈਕਲ ਕਹਿੰਦੇ ਵੀ ਭਿੰਦੇ ਸਿਰੀਆਂ ਵਾਲੇ ਸਰਪੰਚ ਨੇ ਜਿੱਤਿਆ ਸੀ। ਸੁਖਜਿੰਦਰ ਸਰਪੰਚ ਨੇ ਕਹਿੰਦੇ ਵੀ ਡਗਰੂ ਵਾਲੇ ਨੇ ਟੈਲੀਵਿਜ਼ਨ ਜਿੱਤਿਆ ਸੀ। ਜੇ ਗੱਲ ਕਰੀਏ ਚੰਦ ਪੁਰਾਣੇ ਦੀਆਂ ਖੇਡਾਂ ਦੀ, ਲਓ ਸਾਹਮਣੇ ਆਹ ਨੌਜਵਾਨ ਅਰਸ਼ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਹੈਲੋ, ਅਮਨਦੀਪ ਸਿੰਘ ਨੌਜਵਾਨ ਸਾਹਮਣੇ ਦੇਖਦੇ ਵੀ ਅਮਨਦੀਪ ਸਿੰਘ ਡਗਰੂ ਦੀ ਧਰਤੀ ਦਾ ਨੌਜਵਾਨ ਲਾਹ ਤਕੜਾ ਜਫਾ ਬੱਲੇ ਬੱਲੇ ਕਰਵਾਉਂਦਾ ਹੋਇਆ ਆਪਣੀ ਟੀਮ ਦੇ ਲਈ। ਅਮਨਦੀਪ ਸਿੰਘ ਲਾਹ ਤਕੜਾ ਜਫਾ ਆਪਣੀ ਟੀਮ ਲਈ ਪੁਆਇੰਟ ਜੋੜਦਾ ਹੋਇਆ। ਲਓ ਅਗਲੀ ਕਬੱਡੀ ਦੇਖਦੇ ਵੀ ਆਪਾਂ ਇੱਕ ਵਲਟੋਆ ਕਹਿੰਦੇ ਵੀ ਜਿਹੜਾ ਜੀਰੇ ਦੇ ਲਾਗੇ ਆ, ਪਰ ਇੱਕ ਵਲਟੋਆ ਕਹਿੰਦੇ ਵੀ ਪੱਟੀ ਦੇ ਲਾਗੇ ਆ, ਜਦੋਂ ਖੇਮ ਕਰਨ ਨੂੰ ਜਾਈਏ ਰਸਤੇ ਦੇ ਵਿੱਚ ਵਲਟੋਆ ਹੈ ਤੇ ਵਲਟੋਆ ਦੇ ਕਹਿੰਦੇ ਵੀ ਵਿਰਸਾ ਸਿੰਘ ਜਿਹੜੇ MLA ਹੈ ਆਹ ਨੌਜਵਾਨ ਉਸ ਹਲਕੇ ਦਾ ਕਹਿੰਦੇ ਵੀ ਘਰਿਆਲੇ ਦੇ ਲਾਗੇ ਪਿੰਡ ਆ, ਪੱਟੀ ਤੋਂ ਖੇਮ ਕਰਨ ਨੂੰ ਜਾਈਏ ਤੇ ਰਸਤੇ ਦੇ ਵਿੱਚ ਪਿੰਡ ਘਰਿਆਲਾ, ਘਰਿਆਲੇ ਦੇ ਲਾਗੇ ਭੈਣੀ ਪਿੰਡ ਹੈ ਔਰ ਰੇਸ਼ਮ ਫੂਲੇ ਵਾਲੀ ਇਸ਼ਾਰਾ ਕਰਦਾ ਵੀ ਪੁਆਇੰਟ ਜਿਹੜਾ ਮਾਝੇ ਦੇ ਮਜਾਇਲ ਦੇ ਹਿੱਸੇ ਜੁੜਦਾ ਹੋਇਆ। ਰਿਸ਼ਪਾਲ ਸਿੰਘ ਭੈਣੀ ਵਾਲਾ ਨੌਜਵਾਨ ਬਹੁਤ ਸੋਹਣੇ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਸੋਨਾ ਧੰਨਾ ਸ਼ਹੀਦ ਦੀ ਧਰਤੀ ਦਾ ਨੌਜਵਾਨ ਅਗਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਆਪਾਂ ਦੇਖਦੇ ਹਾਂ ਵੀ ਸੋਨਾ ਧੰਨਾ ਸ਼ਹੀਦ ਦੀ ਧਰਤੀ ਦਾ ਬਹੁਤ ਸੋਹਣੇ ਪੁਆਇੰਟ ਦਾ ਵਾਧਾ ਕਰਦਾ ਹੋਇਆ ਬਾਂਦਰ ਡੋਰ ਦੀ ਟੀਮ ਦੇ ਲਈ। ਔਰ ਅਗਲੇ ਮੈਚਾਂ ਦੇ ਲਈ ਮੇਰੀ ਬੇਨਤੀ ਹੈ ਵੀ ਬਾਉਡੇ ਤੇ ਲੋਪੋ ਇਹ ਟੀਮਾਂ ਜਲਦੀ ਖੇਡਦੇ ਮੈਦਾਨ ਵਿੱਚ ਆ ਜਾਣ। ਬਾਉਡੇ ਤੇ ਲੋਪੋ ਦੀਆਂ ਟੀਮਾਂ ਨੂੰ ਬੇਨਤੀ ਹੈ, ਬਾਉਡੇ ਵਰਸਿਜ ਲੋਪੋ ਇਹ ਟੀਮਾਂ ਅਗਲੇ ਮੈਚਾਂ ਲਈ ਗਰਾਊਂਡ ਦੇ ਵਿੱਚ ਆ ਜਾਣ ਕਿਰਪਾ ਕਰਕੇ। ਬਾਉਡੇ ਤੇ ਲੋਪੋ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਹੈ। ਮੈਂ ਉਸ ਸਾਹਮਣੇ ਸੋਨਾ ਵਾਂਦਰ ਡੋਡ ਵਾਲਾ ਜਫਾ ਨਹੀਂ ਲਾ ਸਕਿਆ ਔਰ ਪੁਆਇੰਟ ਕਹਿੰਦੇ ਵੀ ਨੌਜਵਾਨ ਗੁਰਜੀਤ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਪੁਆਇੰਟ, ਪੁਆਇੰਟ ਡਗਰੂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਮੈਂ ਉਸ ਸਾਹਮਣੇ ਧੰਨੇ ਸ਼ਹੀਦ ਵਾਲਾ ਕਹਿੰਦੇ ਵੀ ਨੌਜਵਾਨ ਇਸ ਵੇਲੇ ਸੋਨਾ ਕਬੱਡੀ ਪਾ ਰਿਹਾ ਤੇ ਅੱਜ ਕਹਿੰਦੇ ਵੀ ਵਾਂਦਰ ਡੋਡ ਵਾਲੇ ਨੇ ਆਪਣੀ ਟੀਮ ਦਾ ਵੱਡਾ ਹਿੱਸਾ ਬਣਾ ਲਿਆ ਇਸ ਨੌਜਵਾਨ ਖਿਡਾਰੀ ਨੂੰ। ਮੈਂ ਉਸ ਸਾਹਮਣੇ ਦੇਖਦੇ ਵੀ ਨੌਜਵਾਨ ਸੋਨਾ ਧੰਨੇ ਸ਼ਹੀਦ ਵਾਲਾ ਬੜੇ ਵਧੀਆ ਪੁਆਇੰਟ ਦਾ ਵਾਧਾ ਕਰਦਾ ਹੋਇਆ ਵਾਂਦਰ ਡੋਡ ਦੀ ਟੀਮ ਦੇ ਲਈ। ਹੈਲੋ, ਹਾਂਜੀ, ਜਿਹੜੇ ਆ ਵੇਟ ਲਿਫਟਿੰਗ ਦੇ ਮੁਕਾਬਲੇ ਬੈਂਚ ਪ੍ਰੈਸ ਦੇ ਹੋਣੇ ਆ, ਉਹਨਾਂ ਦੇ ਹੁਣੇ ਹੁਣੇ ਵੇਟ ਕੀਤੇ ਜਾ ਰਹੇ ਆ। ਜਿਨ੍ਹਾਂ ਪਲੇਅਰਾਂ ਨੇ ਪਾਰਟੀਸਪੇਟ ਕਰਨਾ ਹੈ ਉਹ ਆ ਕੇ ਆਪਣਾ ਵੇਟ ਕਰਵਾ ਲੈਣ ਅਤੇ ਨਾਲੇ ਜਿੱਥੇ ਵੇਟ ਕਰਨਾ ਨਾ ਉਸ ਕਮਰੇ ਦੀ ਚਾਬੀ ਜੀ ਦੇ ਕੋਲ ਹੈਗੀ ਹੈ, ਉਹ ਮਿਹਰਬਾਨੀ ਕਰਕੇ ਆ ਕੇ ਜਿੰਦਾ ਖੋਲ ਦੇਵੇ। ਵੇਟ ਲਿਫਟਿੰਗ ਦੇ ਪਲੇਅਰਾਂ ਦੇ ਵੇਟ ਹੋਣੇ ਆ, ਉਹ ਆਪਣੇ ਆ ਕੇ ਵੇਟ ਕਰਵਾ ਲੈਣ। ਟੀਮਾਂ ਨੂੰ ਬੇਨਤੀ ਵੀ ਮੱਥਾ ਟੇਕ ਕੇ ਵੇਟਿੰਗ ਬਾਕਸ ਦੇ ਵਿੱਚ ਬੈਠ ਜਾਣ। ਬੇਸ਼ੱਕ ਲੋਪੋ ਦੀ ਟੀਮ ਹੈ, ਬੇਸ਼ੱਕ ਬਾਉਡਿਆਂ ਦੀ ਟੀਮ ਹੈ, ਇਹ ਟੀਮਾਂ ਜਲਦੀ ਜਿਹੜੀਆਂ ਪੁੱਜਣ ਦੇ ਵੇਟਿੰਗ ਬਾਕਸ ਦੇ ਵਿੱਚ ਇੰਤਜ਼ਾਰ ਕਰਨ। ਜਿੰਨਾ ਚਿਰ ਇਹ ਮੈਚ ਸਮਾਪਤ ਨਹੀਂ ਹੋ ਜਾਂਦਾ ਉਨਾ ਚਿਰ ਤੁਹਾਨੂੰ ਜਿਹੜਾ ਉਡੀਕ ਘਰ ਦੇ ਵਿੱਚ ਬੈਠਣਾ ਹੋਵੇਗਾ। ਲਓ ਰਾਜੂ ਦੇਖਦੇ ਵੀ ਨੌਜਵਾਨ ਕਿੱਥੋਂ ਪਿਆ ਟੁੱਟ ਕੇ, ਜਿਵੇਂ ਕਹਿੰਦੇ ਵੀ ਰੋਲਦੂ ਸਿੰਘ ਸਰਪੰਚ ਦਾ ਪੁੱਤ ਜੱਸਾ ਵੀ ਖੇਡਦਾ, ਸੱਟ ਲੱਗੀ ਹੋਈ ਹੈ, ਨੌਜਵਾਨ ਮਜਬੂਰੀ ਬਣ ਗਈ ਹੈ, ਖੇਡ ਨਹੀਂ ਸਕਿਆ ਤੇ ਅੱਜ ਕਹਿੰਦੇ ਵੀ ਜਿਹੜਾ ਜੱਸਾ ਡਗਰੂ ਵਾਲਾ ਨਹੀਂ ਖੇਡ ਰਿਹਾ, ਸੱਟ ਲੱਗੀ ਹੋਈ ਹੈ। ਔਰ ਦੇਖਾਂਗੇ ਵੱਡੀ ਜਿਹੜੀ ਘਾਟ ਬੇਸ਼ੱਕ ਮਹਿਸੂਸ ਕਰ ਰਹੀ ਹੈ ਟੀਮ ਡਗਰੂ ਦੀ, ਪਰ ਫਿਰ ਦੇਖਾਂਗੇ ਵੀ ਗੁਰਜੀਤ ਦੀ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਗੁਰਜੀਤ ਡਗਰੂ ਵਾਲਾ ਨੌਜਵਾਨ ਅਗਲੀ ਕਬੱਡੀ ਪਾਉਂਦਾ ਹੋਇਆ ਸਾਹਮਣੇ ਗੁਰਜੀਤ ਦੀ ਪਾਈ ਹੋਈ ਕਬੱਡੀ, ਇੱਕ ਪਾਸੇ ਕਹਿੰਦੇ ਵੀ ਕਾਲਾ ਨੌਜਵਾਨ ਹੈ ਵਾਂਦਰ ਡੋਡ ਵਾਲਾ, ਮੈਂ ਸਾਹਮਣੇ ਸੋਨਾ ਨੌਜਵਾਨ ਕਹਿੰਦੇ ਵੀ ਧੱਕੇ ਮਾਰ ਕੇ ਬਾਹਰ ਕੱਢਦਾ ਜਿਵੇਂ ਜੱਟ ਮੱਕੀ ਚੋਂ ਝੋਟਾ ਕੱਢਦਾ ਹੁੰਦਾ ਤੇ ਪੁਆਇੰਟ ਜਿਹੜਾ ਜਾਫੀਆਂ ਦੇ ਹਿੱਸੇ ਹੈ ਵਾਂਦਰ ਡੋਡ ਦੀ ਟੀਮ ਦੇ ਹਿੱਸੇ ਪੁਆਇੰਟ ਦਾ ਵਾਧਾ ਹੁੰਦਾ ਹੋਇਆ।
ਸਾਹਮਣੇ ਧੰਨਾ ਸ਼ਹੀਦੀ ਧਰਤੀ ਦਾ ਕਹਿੰਦੇ ਵੀ ਨੌਜਵਾਨ ਸੋਨਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਹੁਣ ਦੇਖਾਂਗੇ ਵੀ ਚਾਰਜ ਆਫੀ ਹੈ। ਅਮਨਦੀਪ ਸਿੰਘ ਨੇ ਕਹਿੰਦੇ ਵੀ ਵੱਧ ਕੇ ਕੀਤੀ ਆ ਕੋਸ਼ਿਸ਼ ਔਰ ਫਿਰ ਕਹਿੰਦੇ ਵੀ ਬਾਹਰ ਕੱਢੇ ਹੈ। ਵਾਕਈ ਕਹਿੰਦੇ ਵੀ ਜਿਹੜੀ ਬਰਾਬਰ ਦੇ ਵੰਝ ਤੇ ਬਰਾਬਰ ਦੀਆਂ ਭਾਜੀਆਂ ਵਾਲੀ ਗੱਲ ਹੈ, ਹਿੱਕ ਤੇ ਦੀਵਾ ਬਾਲਣ ਵਾਲੀ ਗੱਲ ਕੀਤੀ ਹੈ। ਸੋਨਾ ਕਹਿੰਦੇ ਵੀ ਇਸ ਵੇਲੇ ਨੌਜਵਾਨ ਪੁਆਇੰਟ ਆਪਣੀ ਟੀਮ ਲਈ ਨਹੀਂ ਜੋੜ ਸਕਿਆ, ਪੁਆਇੰਟ ਡਗਰੂ ਦੇ ਹਿੱਸੇ ਹੈ। ਆਹ ਨੌਜਵਾਨ ਕਹਿੰਦੇ ਵੀ ਰਿਸ਼ਪਾਲ ਮੱਝ ਦਾ ਮਜਾਇਲ, ਕਹਿੰਦੇ ਵੀ ਜ਼ਿਲ੍ਹਾ ਤਰਨ ਤਾਰਨ ਹੈ, ਜਿਹੜੇ ਪੰਜ ਵਿਧਾਨ ਸਭਾ ਹਲਕੇ ਆ ਤਰਨ ਤਾਰਨ ਦੇ, ਅੱਠ ਸਭ ਤਹਿਸੀਲਾਂ ਨੇ, ਪੰਜ ਤਹਿਸੀਲਾਂ ਨੇ। ਲਓ ਸਾਹਮਣੇ ਦੇਖਦੇ ਵੀ ਹੁਣ ਤਰਨ ਤਾਰਨ ਕਹਿੰਦੇ ਵੀ ਜੇ ਆਬਾਦੀ ਦੀ ਗੱਲ ਕਰੀਏ ਵੀ 11.5 ਲੱਖ ਜਿਹੜੀ ਉਹ ਆਬਾਦੀ ਹੈ ਜ਼ਿਲ੍ਹੇ ਤਰਨ ਤਾਰਨ ਦੀ। ਸੁਖਮਨ ਵਰਗਿਆਂ ਨੇ ਕਹਿੰਦੇ ਵੀ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕੀਤਾ ਉਹ ਇਲਾਕਾ, ਕਿਤੇ ਫਰੰਦੀਪੁਰੀ ਹੈ, ਗੋਪੀ ਦੀ ਗੱਲ ਲੋਕੀ ਤੋਪ ਦੇ ਤੌਰ ਤੇ ਜਾਣਦੇ ਆ, ਪਹਿਲਾਂ ਰਾਣੇ ਵੰਝ ਵਰਗੇ, ਮਹਿੰਦਰ ਸਿੰਘ ਮੰਮਣਕੇ ਵਰਗੇ, ਸੁਭਰਾਵਾਂ ਦੇ ਜੋਤੇ ਵਰਗੇ। ਹੈਲੋ ਹਾਂਜੀ, ਲਖਵੀਰ ਸਿੰਘ ਲੱਖਾ ਤੇ ਰਣਵੀਰ ਸਿੰਘ ਰਾਣਾ ਸਟੇਜ ਤੇ ਪਹੁੰਚਣ। ਲਓ ਸਾਹਮਣੇ ਦੇਖਦੇ ਵੀ ਨੌਜਵਾਨ ਅਰਸ਼ਦੀਪ ਸਿੰਘ ਭਲੂਰ ਪਿੰਡ ਕਹਿੰਦਾ ਵੀ ਬਰਾੜਾਂ ਦਾ ਪਿੰਡ ਹੈ, ਮੇਜਰ ਸਿੰਘ ਜੀ ਕਹਿੰਦੇ ਵੀ ਪੂਰੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ। ਜੇ ਗੱਲ ਕਰੀਏ ਖੇਡ ਪ੍ਰਮੋਟਰਾਂ ਦੀ, ਉੱਥੇ ਨਾਲ ਹੀ ਸਾਡੇ ਸਤਿਕਾਰਯੋਗ ਹੈ ਅਵਤਾਰ ਬਰਾੜ ਜੀ ਹਾਂਗਕਾਂਗ। ਜਿਹੜੇ ਵੇਟ ਵਾਲੇ ਕਮਰੇ ਦੀ ਚਾਬੀ ਹੈ ਜਿਹੜੇ ਵੀਰ ਕੋਲੇ, ਉਹ ਕਿਰਪਾ ਕਰਕੇ ਚਾਬੀ ਲੈ ਕੇ ਜਾਵੇ। ਵੇਟ ਵੇਟਿੰਗ ਰੂਮ ਦੀ ਚਾਬੀ ਹੈ ਜਿਹਦੇ ਕੋਲੇ, ਜਿਹਦੇ ਵਿੱਚ ਵੇਟ ਹੋ ਰਿਹਾ, ਵੇਟਿੰਗ ਮਸ਼ੀਨ ਹੈ, ਉਹ ਰੂਮ ਦੀ ਚਾਬੀ ਹੈ ਜਿਹੜੇ ਵੀਰ ਕੋਲੇ, ਉਹ ਚਾਬੀ ਲੈ ਕੇ ਉੱਥੇ ਕਮਰੇ ਕੋਲੇ ਪਹੁੰਚੇ ਕਿਰਪਾ ਕਰਕੇ। ਲਓ ਸਾਹਮਣੇ ਫਿਰ ਦੇਖਦੇ ਵੀ ਨੌਜਵਾਨ ਰਿਸ਼ਪਾਲ ਸਿੰਘ ਇਸ ਵੇਲੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਸਾਹਮਣੇ ਰਿਸ਼ਪਾਲ ਦੀ ਪਾਈ ਹੋਈ ਕਬੱਡੀ ਤੇ ਫੁੱਲੇ ਵਾਲੀ ਆ ਰੇਸ਼ਮ, ਇਸ਼ਾਰਾ ਕਰਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ, ਇਹ ਪੁਆਇੰਟ ਕਹਿੰਦੇ ਵੀ ਡਗਰੂ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ। ਅਰਸ਼ਦੀਪ ਸਿੰਘ ਕਬੱਡੀ ਪਾ ਨੌਜਵਾਨ। ਲਓ ਸਾਹਮਣੇ ਦੇਖਦੇ ਵੀ ਅਰਸ਼ਦੀਪ ਕਬੱਡੀ ਪਾ ਰਿਹਾ। ਲੋਪੋ ਤੇ ਬੌਡੇ ਇਹ ਦੋਨੇ ਟੀਮਾਂ ਅਗਲੇ ਮੈਚਾਂ ਲਈ ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਪੁੱਜਣ। ਲੋਪੋ ਤੇ ਬੌਡੇ ਦੀ ਇਹ ਟੀਮਾਂ ਨੂੰ ਬੇਨਤੀ ਹੈ ਅਗਲੇ ਮੈਚਾਂ ਲਈ ਤਿਆਰੀਆਂ ਕਰ ਲੈਣ। ਲਓ ਸਾਹਮਣੇ ਅਰਸ਼ਦੀਪ ਸਿੰਘ ਕਹਿੰਦੇ ਵੀ ਨੌਜਵਾਨ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਕਹਿੰਦੇ ਵੀ ਅਮਨਦੀਪ ਸਿੰਘ ਹੈ। ਲਓ ਸਾਹਮਣੇ ਦੇਖਦੇ ਵੀ ਇੱਕ ਪਾਸੇ ਕਹਿੰਦੇ ਤੋਤਾ ਰਾਣੀਵਾਲਾ ਪਿੰਡ ਦਾ, ਮਾਪਿਆਂ ਨੇ ਨਾਮ ਗੁਰਸੇਵਕ ਸਿੰਘ ਰੱਖੇ ਹੈ। ਆਹ ਖਿਡਾਰੀ ਕਹਿੰਦੇ ਵੀ ਨੌਜਵਾਨ ਗੁਰਸੇਵਕ ਸਿੰਘ ਤੋਤਾ ਸੰਤ ਬਾਬਾ ਅਵਤਾਰ ਸਿੰਘ ਜੀ ਕਰਿਆਲੇ ਵਾਲਿਆਂ ਦੀ ਟੀਮ ਲਈ ਖੇਡਦਾ ਪੱਕੇ ਤੌਰ ਤੇ ਪੰਜਾਬ ਦੇ ਕਬੱਡੀ ਕੱਪਾਂ ਤੇ, ਪਰ ਹੁਣ ਕਹਿੰਦੇ ਜੱਫਾ ਨਹੀਂ ਲਾ ਸਕਿਆ ਔਰ ਪੁਆਇੰਟ ਜਿਹੜਾ ਨੌਜਵਾਨ ਆਪਣੀ ਟੀਮ ਲਈ ਜੋੜਦਾ ਹੋਇਆ ਵਾਂਦਰ ਡੋਡ ਵਾਲਾ। ਗੁਰਜੀਤ ਅਗਲੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਗੁਰਜੀਤ ਦੀ ਪਾਈ ਹੋਈ ਕਬੱਡੀ। ਸੋਨਾ ਸਾਹਮਣੇ ਦੇਖਦੇ ਵੀ ਹੁਣ ਨੌਜਵਾਨ ਸੋਨਾ ਇੱਕ ਪਾਸੇ ਕਹਿੰਦੇ ਵੀ ਵਾਂਦਰ ਡੋਡ ਵਾਲਾ, ਨਾਲ ਕਹਿੰਦੇ ਵੀ ਵਾਂਦਰ ਡੋਡ ਵਾਲਾ ਕਾਲਾ, ਲੰਮਾ ਸਮਾਂ ਕਹਿੰਦੇ ਵੀ ਦੋਧਰ ਦੀ ਟੀਮ ਲਈ ਵੀ ਖੇਡੇ ਆ, ਟੌਪ ਦੇ ਕਹਿੰਦੇ ਵੀ ਭਾਵੀਆਂ ਦੇ ਧੋਬੀ ਪਲਟੇ ਲਵਾਏ ਆ। ਤਾਂ ਸਾਹਮਣੇ ਕਹਿੰਦੇ ਵੀ ਨੌਜਵਾਨ ਸੋਨਾ ਇਸ ਵੇਲੇ ਵਾਂਦਰ ਡੋਡ ਵਾਲਾ। ਰਾਜੇ ਨੂੰ ਬੇਨਤੀ ਹੈ ਕਿ ਉਹਦੇ ਕੋਲ ਚਾਬੀਆਂ ਥੱਲੇ ਕਮਰਿਆਂ ਦੀਆਂ ਉੱਥੇ ਵੇਟ ਹੋਣੇ ਆ, ਉਹ ਵੇਟ ਵਾਲੇ ਕਮਰੇ 'ਚ ਪਹੁੰਚੇ ਰਾਜਾ, ਵੇਟ ਵਾਲੇ ਕਮਰੇ 'ਚ। ਲਓ ਸਾਹਮਣੇ ਦੇਖਦੇ ਆ ਨਾਲ ਹੀ ਸਾਡਾ ਵੀਰ ਰਾਜਾ ਜਿਹੜੀ ਚਾਬੀ ਲੈ ਕੇ ਪਹੁੰਚੇ, ਜਿੱਥੇ ਵੇਟਿੰਗ ਰੂਮ ਦੀ ਚਾਬੀ ਲੈ ਕੇ ਪਹੁੰਚੇ ਸਾਡਾ ਵੀਰ ਰਾਜਾ, ਉਹਨੂੰ ਬੇਨਤੀ ਹੈ। ਲਓ ਸਾਹਮਣੇ ਅਮਨਦੀਪ ਸਾਹਮਣੇ ਦੇਖਦੇ ਵੀ ਕਿੱਥੋਂ ਪਿਆ ਨੌਜਵਾਨ, ਪਰ ਸੋਨਾ ਕਹਿੰਦੇ ਵੀ ਧੰਨੇ ਸ਼ਹੀਦੀ ਧਰਤੀ ਦਾ, ਬੜੇ ਵਧੀਆ ਪੁਆਇੰਟ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਔਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਡਗਰੂ ਦੇ ਪੁਆਇੰਟ ਆ ਜੀ 14 ਤੇ ਵਾਂਦਰ ਡੋਡ ਦੇ ਪੁਆਇੰਟ ਆ ਜੀ 15.5। ਡੇਢ ਪੁਆਇੰਟ ਤੇ ਜਿਹੜੀ ਡਗਰੂ ਦੀ ਟੀਮ ਉਹ ਮੈਚ ਲੂਜ਼ ਕਰ ਗਈ ਹੈ ਔਰ ਵਾਂਦਰ ਡੋਡ ਦੀ ਟੀਮ ਜਿੱਤ ਗਈ ਹੈ। ਨੋਟ ਕਰ ਲਿਆ ਜਾਵੇ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ 14 ਜੀ ਡਗਰੂ ਦੀ ਟੀਮ ਦੇ ਤੇ 15.5 ਪੁਆਇੰਟ ਆ ਵਾਂਦਰ ਡੋਡ ਦੀ ਟੀਮ ਦੇ। ਵਾਂਦਰ ਡੋਡ ਦੀ ਟੀਮ ਜੇਤੂ ਰਹੀ ਹੈ ਇਸ ਮੈਚ ਦੇ ਵਿੱਚੋਂ, ਵਾਂਦਰ ਡੋਡ ਦੀ ਟੀਮ ਜੇਤੂ ਹੈ ਇਸ ਮੈਚ ਦੇ ਵਿੱਚੋਂ।
ਬਾਊਡੇ ਤੇ ਲੋਪੋ ਦੀਆਂ ਟੀਮਾਂ ਹੁਣ ਜਲਦੀ ਜਿਹੜੀ ਆ ਸਾਈਡਾਂ ਲੈ ਲੈਣ। ਬਾਊਡੇ ਤੇ ਲੋਪੋ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ ਵੀ ਉਹ ਟੀਮਾਂ ਜਲਦੀ ਆਪਣੀਆਂ ਸਾਈਡਾਂ ਲੈ ਲੈਣ, ਕਿਰਪਾ ਕਰਕੇ ਬਾਊਡੇ ਤੇ ਲੋਪੋ। ਨਾਲ ਹੀ ਬੇਨਤੀ ਆ ਵੀ ਸਾਡਾ ਵੀਰ ਲਾਡੀ ਸਾਊਂਡ ਨੂੰ ਬੇਨਤੀ ਵੀ ਇੱਕ ਮਿੰਟ ਗਰਾਊਂਡ ਦੇ ਵਿੱਚ ਆ ਕੇ ਮਿਲਣ, ਲਾਡੀ ਨੂੰ ਬੇਨਤੀ ਆ ਸਾਡੇ ਵੀਰ ਨੂੰ।